जस टीवी देख रहे हो तुसीं, मैं केपी सिंह तुहाड़ा स्वागत करदा। मिशन 2019 दा आगाज़ भारत के प्रधानमंत्री नरेंद्र मोदी ने गुरदासपुर तो किया। इस गुरदासपुर की रैली दे विच उन्हां दे निशाने ते किहड़े किहड़े आगू रहे, किहड़े किहड़े मुद्दे रहे, उन्हां सारिआं दा ही जिक्र करां कि पंजाब लई की देख के सब तो वड्डा सवाल है ते पंजाब लई कुछ दे के जाना भी सी जां सिर्फ मिशन 2019 दा आगाज़ करना सी, इह सवाल भी बड़ा महत्वपूर्ण है। श्री गुरु नानक देव जी दे नाम लैके उन्होंने अपना संबोधन शुरू किया ते श्री गुरु गोबिंद सिंह जी के नाम के नाल अपना भाषण समाप्त किया। पर सवाल एको पूछा जाएगा, पंजाब नूं की दिता, पंजाब विच मोदी के निशाने ते कौन? नरेंद्र मोदी तकरीबन 36 मिनट उन्होंने उत्थे भाषण दिता ते 36 मिनटां विच बहुत सारे उन्होंने मुद्दे चुके हैगे आ, पर भारत दे प्रधानमंत्री नरेंद्र मोदी का वो रंग रूप नज़र आया जिहड़ा अक्सर नज़र आउंदा सीगा। इस ते सवाल होणगे जरूर, पर भारत दे प्रधानमंत्री नरेंद्र मोदी कहिंदे की पहलां सुन लईए। जिस पर हमारा हक था सिर्फ 3-4 किलोमीटर की बात थी, लेकिन उस समय की सरकार थी वो आस्था के इतने पवित्र तीर्थ को भारत के साथ नहीं रख पाए। 7 दशक से अपने गुरु की तपोस्थली को देश दूरबीन से देखने के लिए मजबूर है। देश की भावना को देखते हुए, करोड़ों सिख भाई बहनों की मांग को देखते हुए एनडीए की सरकार ने करतारपुर कॉरिडोर बनाने का ऐतिहासिक फैसला किया। लेकिन पूरा देश गवाह है कि कैसे अपने राजनीतिक हितों को साधने के लिए कांग्रेस के नेताओं ने पाकिस्तान को मौका दे दिया। हैरानी की तो ये है बात कि कांग्रेस के नेताओं ने यहां के मुख्यमंत्री खुद अपने नेता की भी राय अनसुनी कर दी। रोक लगा रहे हो जिनका इतिहास हजारों हजारों सिख भाई बहनों को बेरहमी से हत्या का हो, और जो आज भी दंगों के आरोपियों को मुख्यमंत्री पद का पुरस्कार दे रहे हो, उन लोगों से पंजाब समेत पूरे देश को सतर्क रहने की जरूरत है। कांग्रेस ने वादा किया था कि यहां के किसानों का 10,000 करोड़ रुपए का कर्ज माफ करेंगे। ये वादा किया था कि नहीं किया था? उन्होंने वादा किया था कि नहीं किया था? ये वादा किया था कि नहीं किया था? अब 1.5 साल बाद सच्चाई क्या है? मैं तो मीडिया में कल ही एक रिपोर्ट देख रहा था, कांग्रेस के लोग अपनी बातों को और जनता को गुमराह करने के लिए बड़े बड़े कागज लेकर संसद पहुंच गए थे, बड़े बड़े कागज लेकर के आए थे। उसमें वो लोग खुद ही, उन्होंने जो लिखा है खुद ही दावा कर रहे थे कि सिर्फ 3400 करोड़ रुपए का कर्ज माफ किया है। अब एक परिवार के इशारे पर जिन जिन आरोपियों को सज्जन बताकर फाइलें दबा दी गई थी, एनडीए सरकार ने उनको बाहर निकाला, एसआईटी का गठन किया। और मेरे प्यारे भाइयों बहनों, परिणाम आपके सामने है। सवाल कोई पूछांगे, वड्डा सवाल असीं ये पूछांगे, पंजाब विच मिशन 2019 दा आगाज करना है मोदी ने, पंजाब ते किहड़े मुद्दे चुके? ऐसे सवाल ते बहस करा के खास पैनल साडा स्टूडियो च मौजूद हैगा, उन्होंने तारुफ करा रहा विक्रमजीत सिंह ने, पत्रकार ने। विक्रमजीत सिंह, तुहाड़ा बहुत स्वागत है। डॉक्टर ज्ञान सिंह एग्रो इकोनॉमिस्ट के तौर पर साडा इत्थे मौजूद रहेंगे। डॉक्टर ज्ञान सिंह नूं पता हैगा किसान कर्ज माफ़ी देवे किहड़ियां सरकारां ने की कुछ किया है उन तिकर। डॉक्टर ज्ञान सिंह, तुहाड़ा बहुत स्वागत है। कुलदीप सिंह संधू पंगेवाला भारतीय जनता पार्टी नुमाइंदगी करदे आ, किसान विंग नाल जुड़े हुए आ। कुलदीप संधू, तुहाडा बहुत स्वागत है। गुरविंद सिंह बाली कांग्रेस के बुला रहे हैं, कांग्रेस के लगातार इस कत्र रहे कई वरिया तो, गुरविंद सिंह बाली हुण भी इस अहुदे ते काम करदे। बाली साहब, तुहाडा बहुत स्वागत है। चरण सिंह बराड़ श्रोमणी अकाली दल दे बुला रहे हैं,
ਇਹ ਸਾਰਾ ਜਿਹੜਾ ਆਫਿਸ ਦਾ ਕਾਰਜਭਾਰ ਇਹੀ ਸਾਂਭਦੇ ਹੈਗੇ ਆਪਣੇ ਸ਼੍ਰੋਮਣੀ ਅਕਾਲੀ ਦਲ ਦਾ। ਡਾਕਟਰ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾ ਸਵਾਲ ਮੈਂ ਕੁਲਦੀਪ ਸਿੰਘ ਸੰਧੂ ਭੰਗੇ ਵਾਲਾ ਤੁਹਾਨੂੰ ਕਰਨਾ ਚਾਹੁੰਦਾ, ਤੁਸੀਂ ਕਰਤਾਰਪੁਰ ਲਾਂਘੇ ਦਾ ਜ਼ਿਕਰ ਕਰਨ ਆਏ ਸੀ ਇੱਥੇ ਜਾਂ ਪੰਜਾਬ ਨੂੰ ਕੁਛ ਦੇਣ ਆਏ ਸੀਗੇ? ਪੰਜਾਬ ਨੂੰ ਕੁਛ ਦਿੱਤਾ ਤਾਂ ਹੈ ਨਹੀਂ, ਇਹ ਆਮ ਸਵਾਲ ਹੈ, ਬੜਾ ਸਧਾਰਨ ਸਵਾਲ ਹੈ। ਕੇ ਪੀ ਜੀ, ਪੰਜਾਬ ਦੇ ਲੋਕਾਂ ਨੇ ਔਰ ਮਾਨਯੋਗ ਮੋਦੀ ਜੀ ਨੇ ਜਿਹੜਾ ਇਹ ਕਦਮ ਚੁੱਕਿਆ ਪਿਛਲੇ ਲੰਬੇ ਸਮੇਂ ਤੋਂ, 1947 ਤੋਂ ਲੈ ਕੇ ਅਸੀਂ ਗੁਰੂ ਸਾਹਿਬ ਨਾਲ ਦੇ ਦਰਸ਼ਨਾਂ ਤੋਂ ਟੁੱਟੇ ਪਏ ਸੀ, ਜਿਹੜੀ ਕਾਂਗਰਸ ਦੀਆਂ ਸਰਕਾਰਾਂ ਲੰਬਾ ਸਮਾਂ ਰਹੀਆਂ ਉਹ ਨਹੀਂ ਕਰ ਪਾਈਆਂ ਜੋ ਮੋਦੀ ਜੀ ਨੇ ਕਰਕੇ ਦਿਖਾਇਆ। ਪਾਰਟੀ ਨੇ ਉਹ ਧੰਨਵਾਦ ਰੈਲੀ ਰੱਖੀ, ਮੋਦੀ ਜੀ ਨੇ ਕੀਤਾ, ਮੋਦੀ ਜੀ ਨੇ ਕਰੇ, ਮੋਦੀ ਜੀ ਨੇ ਵਾਰਤਾ ਕੀਤਾ, ਵਾਰਤਾਲਾਪ ਕੀਤੀ ਕੇਂਦਰ ਦੀ ਸਰਕਾਰ ਨੇ। ਕੋਈ ਪ੍ਰੂਫ ਹੈ ਉਹਦਾ, ਕੋਈ ਸਬੂਤ ਹੈ ਉਹਦਾ ਕਿ ਜੀ, ਕੋਈ ਸਬੂਤ ਹੈ ਉਹਦਾ ਵਾਰਤਾਲਾਪ ਦਾ? ਸਬੂਤ ਕਾ ਸਬੂਤ ਉਹਦਾ ਕੀ ਚਾਹੀਦਾ? ਕੇਂਦਰ ਨੇ ਮਨਜ਼ੂਰੀ ਦਿੱਤੀ ਤਾਂ ਹੀ ਹੋਇਆ ਜੀ, ਕੇਂਦਰ ਨੇ ਗੱਲ ਕੀਤੀ ਸੁਸ਼ਮਾ ਸਵਰਾਜ ਪਹਿਲ ਕਿਹਨੇ ਕੀਤੀ, ਪਾਕਿਸਤਾਨ ਨੇ ਕੀਤੀ ਜਾਂ ਭਾਰਤ? ਪਹਿਲ ਭਾਰਤ ਨੇ ਕੀਤੀ ਤੇ ਪਹਿਲਾਂ ਵੀ ਕਰਦੀ ਰਹੀ ਹੈ। ਅੱਛਾ, ਪਹਿਲਾਂ ਵੀ ਕੀਤੀ ਹੈ ਸਮੇਂ ਸਮੇਂ ਦੀ ਸਰਕਾਰਾਂ ਵੇਲੇ, ਪਹਿਲਾਂ ਵੀ ਕੀਤੀ ਹੈ ਪਰ ਕਿਸੇ ਦੀ ਉਹ ਬੂਰ ਨਹੀਂ ਚੜਿਆ। ਯਾਨੀ ਕਿ ਧੰਨਵਾਦ ਕਰਾਉਣ ਆਏ ਸੀ ਮੋਦੀ ਸਾਹਿਬ? ਆਪ ਧੰਨਵਾਦ ਪੰਜਾਬ ਦੀ ਪਾਰਟੀ ਵੱਲੋਂ ਮਾਨਯੋਗ ਸ਼ਵੇਤ ਮਲਕ ਜੀ ਵੱਲੋਂ ਰੱਖਿਆ ਗਿਆ ਸੀ, ਉਹ ਸ਼੍ਰੋਮਣੀ ਅਕਾਲੀ ਦਲ ਨੇ ਪੂਰਾ ਸਹਿਯੋਗ ਦੇ ਕੇ ਇਹ ਜਿਹੜਾ ਰੈਲੀ ਨੂੰ ਕਾਮਯਾਬ ਕੀਤਾ। ਉਹਨਾਂ ਨੇ ਜਿਹੜੀਆਂ ਗੱਲਾਂ ਦੇਸ਼ ਦੀ ਤਰੱਕੀ ਵਾਸਤੇ ਕੀਤੀਆਂ 2019 ਦਾ ਆਗਾਜ਼ ਨੂੰ ਲੈ ਕੇ ਕੀਤੀਆਂ, ਦੇਸ਼ ਦੀ ਤਰੱਕੀ ਵਾਸਤੇ ਕੀਤੀਆਂ, ਜਿਹੜੇ 1984 ਦੇ ਦੰਗਿਆਂ ਦੇ ਜਿਹੜੀ ਗੱਲ ਦੰਗੇ ਦਾ ਨਾ ਕਹੋ ਘੱਟੋ ਘੱਟ ਦੰਗੇ ਤਾਂ ਨਾ ਕਹੋ ਘੱਟੋ ਘੱਟ ਤੁਸੀਂ ਦੰਗੇ ਕੋ ਸ਼ਬਦ ਦੰਗੇ ਕੋ ਸ਼ਬਦ ਵਰਤੇ ਤੁਸੀਂ ਕਿਉਂ ਨਾ ਦੰਗੇ ਸੀ ਉਹ ਦੰਗੇ ਕਰਾਏ ਦੰਗੇ ਸੀ ਉਹ ਦੰਗੇ ਸੀਗੇ ਕਤਲੇਆਮ ਕਰਾਇਆ ਕੁਲਦੀਪ ਸਿੰਘ ਸੰਧੂ ਭੰਗੇ ਵਾਲਾ ਦੰਗੇ ਸੀ ਉਹ ਦੰਗੇ ਉਹ ਦੰਗੇ ਉਹ ਦੰਗੇ ਸੀਗੇ ਕਾਂਗਰਸ ਨੇ ਕਰਾਏ ਚਲ ਜੀ ਭਰਾਟ ਉਹ ਦੰਗੇ ਸੀਗੇ ਕਾਂਗਰਸ ਨੇ ਕਰਾਏ ਔਰ ਤੁਹਾਡੇ ਭਾਈ ਵਾਲਾਂ ਨੂੰ ਨਹੀਂ ਪਤਾਗਾ ਕਹਿਣਾ ਕੀ ਆ। ਮੇਰਾ ਖਿਆਲ ਹੈ ਕਿ ਇੱਥੇ ਦੰਗੇ ਸ਼ਬਦ ਤੋਂ ਤਾਂ ਅਸੀਂ ਹਮੇਸ਼ਾ ਸਾਰੇ ਮੀਡੀਆ ਨੇ ਵੀ ਬੜੀ ਗੱਲ ਚੱਕੀ ਹੈ ਕਿ ਦੰਗੇ ਉਹ ਹੁੰਦੇ ਆ ਜੋ ਦੋ ਤਰ੍ਹਾਂ ਦੀ ਲੜਾਈ ਹੋਵੇ, ਤੇ ਜਦੋਂ ਸਰਕਾਰ ਤੇ ਇੱਕ ਧਿਰ ਦੇ ਬੰਦੇ ਜਿਹੜੇ ਖਾਸ ਕਰਕੇ ਕਾਂਗਰਸ ਪਾਰਟੀ ਨਾਲ ਸੰਬੰਧਿਤ ਸੀ ਉਸ ਸਮੇਂ, ਤਾਂ ਉਹ ਨਿੱਜੀ ਤੌਰ ਤੇ ਕੀਤਾ ਗਿਆ ਸਿੱਖਾਂ ਦਾ ਕਤਲੇਆਮ ਸੀ, ਨਸ਼ਲਕੁਸ਼ੀ ਸੀ। ਇਹ ਇਸ ਗੱਲ ਨੂੰ ਮੇਰਾ ਕੋਈ ਚਟਲਾਉਂਦਾ ਨਹੀਂ, ਕੋਈ ਵੀ ਸਿੱਖ ਹੋਵੇ। ਮੇਰੀ ਇੱਕ ਤਕੀਦ ਹੈਗੀ ਚੰਜੀ ਬਰਾੜ, ਤੁਸੀਂ ਸਾਰਿਆਂ ਨੂੰ ਤਾਂ ਕਹਿੰਦੇ ਹੋ, ਤੁਸੀਂ ਉਸ ਮੀਡੀਆ ਦੇ ਹਿੱਸੇ ਨੂੰ ਵੀ ਕਹਿੰਦੇ ਜਿਹਨਾਂ ਨੂੰ ਸਮਝ ਨਹੀਂ ਆਏਗੀ ਵੀ ਕਹਿਣਾ ਕੀ ਹੈਗਾ, ਤੁਸੀਂ ਆਪਦੇ ਭਾਈ ਵਾਲਾਂ ਤੋਂ ਦੱਸ ਦਿਓ ਨਾ ਪਹਿਲਾਂ। ਦੇਖੋ, ਮੇਰੀ ਇੱਕ ਬੇਨਤੀ ਹੈ, ਜਦੋਂ ਤੁਸੀਂ ਮੈਨੂੰ ਮੌਕਾ ਬੋਲਣ ਦਾ ਮੌਕਾ ਦਿੱਤਾ ਤਾਂ ਮੈਂ ਨਾਲ ਦੀ ਨਾਲ ਗੱਲ ਟੋਕਤੀ ਹੈ, ਇਸ ਕਰਕੇ ਜੇ ਵਿੱਚ ਰੌਲਾ ਪਾਉਂਦੇ ਤਾਂ ਫਿਰ ਉਹ ਨਹੀਂ ਸੀ ਠੀਕ। ਇਸ ਕਰਕੇ ਇਹਨੂੰ ਕਿਸੇ ਦਾ ਵੀ ਦੰਗੇ ਕਹਿਣਾ, ਮੇਰਾ ਖਿਆਲ ਹੈ ਕਿ ਇਹਦੇ 'ਚ ਕਾਂਗਰਸ ਨੂੰ 50% ਕਲੀਨ ਚਿੱਟ ਦੇਣਾ, ਇਹ ਨਹੀਂ ਕਹਿਣਾ ਚਾਹੀਦਾ। ਮੈਂ ਬੜਾ ਸਖਤ ਇਤਰਾਜ਼ਯੋਗ ਲਹਿਜੇ 'ਚ ਇਸ ਗੱਲ 'ਤੇ ਇਤਰਾਜ਼ ਕਰਦਾ। ਚਲੋ, ਮੈਂ ਤੁਹਾਡੇ ਤੋਂ ਸਵਾਲ ਕਰਨਾ ਚਾਹੁੰਦਾ ਚੰਜੀ ਬਰਾੜ, ਤੁਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਰੈਲੀ ਤੋਂ ਇੱਕਦਮ ਪਹਿਲਾਂ ਮਿਲੇ ਕਿ ਗਾਂਧੀ ਪਰਿਵਾਰ ਦੇ ਨਾਮ 'ਤੇ ਜਿਹੜੀਆਂ ਯੋਜਨਾਵਾਂ ਹੈਗੀਆਂ ਉਹਨਾਂ ਦਾ ਨਾਮ ਬਦਲਿਆ ਜਾਵੇ, ਤੁਸੀਂ ਇਤਰਾਜ਼ ਜਤਾਇਆ? ਬਿਲਕੁਲ ਜਤਾਇਆ। ਅੱਜ ਵੀ ਤੁਸੀਂ ਉੱਥੇ ਇਤਰਾਜ਼ ਜਤਾਇਆ? ਬਿਲਕੁਲ ਜਤਾਇਆ। ਤੁਸੀਂ ਭਾਰਤ ਰਤਨ ਸਨਮਾਨ ਵਾਪਸ ਲੈਣ ਦੀ ਮੰਗ ਕਰਦੇ ਪਏ? ਬਿਲਕੁਲ ਜਤਾਇਆ। ਅੱਜ ਮੋਦੀ ਸਾਹਿਬ ਦੇ ਸਾਹਮਣੇ ਕਿਉਂ ਨਹੀਂ ਕਿਹਾ? ਬਿਲਕੁਲ ਨਹੀਂ, ਦੇਖੋ ਜਦੋਂ ਜੇ ਮੋਦੀ ਸਾਹਿਬ ਦੇ ਸਾਹਮਣੇ ਮਿਲ ਕੇ ਵੀ ਕਹਿ ਕੇ ਆਉਂਦਾ ਤੇ ਪਬਲਿਕ ਦੇ ਵਿੱਚ ਜਿਹੜੀ ਗੱਲ ਕਹੀ ਆ ਉਹ ਇਦੋਂ ਵੱਡੀ ਗੱਲ ਕੀ ਹੋ ਸਕਦੀ ਵੀ ਜੇ ਕਿਤੇ ਨਾਮ ਹੀ ਲਿਖਿਆ ਤੇ ਉਹ ਵੀ ਬਦਲੋ? ਨਹੀਂ, ਭਾਰਤ ਦਾ ਸਨਮਾਨ ਵਾਪਸ ਲੈਣ ਦੀ ਮੰਗ ਤੁਸੀਂ ਕਰ ਰਹੇ ਸੀਗੇ, ਅੱਜ ਮੋਦੀ ਸਾਹਿਬ ਦੇ ਸਾਹਮਣੇ ਸੁਖਬੀਰ ਬਾਦਲ ਨੇ 27 ਮਿੰਟ ਤਕਰੀਬਨ ਭਾਸ਼ਣ ਦਿੱਤਾ, 27 ਮਿੰਟਾਂ ਦੇ ਵਿੱਚ ਭਾਰਤ ਦਾ ਸਨਮਾਨ ਦਾ ਜ਼ਿਕਰ ਨਹੀਂ ਹੋਇਆ। ਮੇਰੀ ਬੇਨਤੀ ਸੁਣ ਲਓ ਕਿ ਜਦੋਂ ਕਹਿਤਾ ਵੀ ਕਿਤੇ ਨਾਮ ਵੀ ਲਿਖਿਆ ਤੇ ਉਹ ਵੀ ਮਿਟਾ ਦਿਓ, ਤੇ ਭਾਰਤ ਰਤਨ ਥੋੜੀ ਛੱਡਣ ਦੀ ਗੱਲ ਹੈ। ਠੀਕ ਹੈ, ਹੋ ਸਕਦਾ ਉਹ ਬੋਲਣ 'ਚ ਇਸ ਵੇਲੇ ਜਿਹੜਾ ਹੈਗਾ ਕਿਤੇ ਨਾ ਕਿਤੇ ਰਹਿ ਗਿਆ ਹੋਣਾ, ਪਰ ਮੋਦੀ ਸਾਹਿਬ ਨੂੰ ਸਪੈਸ਼ਲੀ ਜਿਹੜਾ ਟਾਈਮ ਲੈ ਕੇ ਮਿਲ ਕੇ ਜਿਹੜੇ ਬੰਦੇ ਦੇ ਉੱਤੇ ਮਾਨਯੋਗ ਹਾਈਕੋਰਟ ਦੇ ਡਬਲ ਬੈਂਚ ਨੇ ਇੱਕ ਠੱਪਾ ਲਾਤਾ ਕਿ ਇਹਨਾਂ ਨੇ ਕਤਲੇਆਮ ਕਰਵਾਇਆ ਜਾਂ ਇਹਨਾਂ ਨੇ ਕਾਤਲਾਂ ਨੂੰ ਵੀ ਬਚਾਇਆ, ਤਾਂ ਇਦੋਂ ਵੱਡੀ ਹੋਰ ਗੱਲ ਕੀ ਹੋ ਸਕਦੀ ਹੈ? ਕਰਤਾਰਪੁਰ ਲਾਂਘੇ ਦਾ ਧੰਨਵਾਦ ਕੀਤਾ ਤੁਸੀਂ ਸਾਰਿਆਂ ਨੇ? ਦੇਖੋ, ਮੈਂ ਇੱਕ ਬੜੀ ਸਪਸ਼ਟ ਗੱਲ ਕਰਦੇ ਹਾਂ ਕਿ ਬੀਜੇਪੀ ਦੇ ਪ੍ਰਧਾਨ ਸ਼ਵੇਤ ਮਲਕ ਜੀ ਨੇ ਇਹ ਰੈਲੀ ਦਾ ਜਿਹੜਾ ਸੀਗਾ ਉਹ ਲੈ ਕੇ ਆਉਂਦੀ ਸਾਨੂੰ, ਤੇ 5-6 ਦਿਨ ਬਾਅਦ ਜਦੋਂ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਕਿ ਰੈਲੀ ਆਪਾਂ ਸਾਂਝੇ ਤੌਰ 'ਤੇ ਕਰਨੀ ਹੈ ਜਿਵੇਂ ਪਹਿਲੀਆਂ ਰੈਲੀਆਂ ਕਰਦੇ ਰਹੇ ਹਾਂ, ਉਦੋਂ ਬਾਅਦ ਅਸੀਂ ਜਿਹੜਾ ਸੀਗਾ ਵਿੱਚ ਜਾ ਕੇ ਸਹਿਯੋਗ ਕਰਨਾ ਬਣਦਾ ਸੀ, ਸਾਡੀ ਭਾਈਵਾਲ ਪਾਰਟੀ ਹੈ, ਜਦੋਂ ਇਹਨਾਂ ਨੇ ਸਾਨੂੰ ਇਸ ਗੱਲ ਲਈ ਕਿਹਾ ਰੈਲੀ ਗੱਠਜੋੜ ਦੀ ਸੀ ਅਕਾਲੀ ਦਲ ਦੀ ਰੈਲੀ? ਨਹੀਂ, ਹੁਣ ਤੇ ਚਲੋ ਖੈਰ ਗੱਠਜੋੜ ਤੇ ਕਹਿਣਾ ਪਏਗਾ, ਪਾਰਟੀਆਂ ਜਦੋਂ ਗੱਠਜੋੜ ਕਰਦੀਆਂ ਉਹਦੇ 'ਚ ਬੰਦੇ ਕਿਹਦੇ ਕਿੰਨੇ ਸੀ ਕਿਹਦੇ ਕਿੰਨੇ ਸੀ ਇਸ ਗਿਣਤੀ 'ਚ ਨਹੀਂ ਪੈਂਦੇ। ਅਸੀਂ ਹਮੇਸ਼ਾ ਹੀ ਜਿਹੜੀ ਰੈਲੀ ਕੀਤੀ ਅੱਜ ਤੱਕ ਇਕੱਠਿਆਂ ਕੀਤੀ ਆ, ਇਹ ਲੈ ਕੇ ਇਸ ਵਾਰੀ ਬੀਜੇਪੀ ਵਾਲੇ ਆਏ ਸੀ, ਪਰ ਕਰਨੀ ਤੇ ਨਿਭਾਉਣੀ ਜਿਹੜੀ ਆ ਦੋਨੋਂ ਪਾਰਟੀਆਂ ਨੂੰ ਰਲ ਕੇ ਪਈ ਔਰ ਦੋਨੋਂ ਪਾਰਟੀਆਂ ਨੇ ਬੜੇ ਤੁਸੀਂ ਸਨਮਾਨ ਵੀ ਕੀਤਾ, ਮੋਦੀ ਸਾਹਿਬ ਦਾ ਸਨਮਾਨ ਵੀ ਕੀਤਾ ਤੁਸੀਂ ਬਰਾੜ ਸਾਹਿਬ? ਦੇਖੋ, ਸਨਮਾਨ ਤੇ ਚਲੋ ਸਨਮਾਨ ਕੀਤਾ ਤੁਸੀਂ, ਪ੍ਰਧਾਨ ਮੰਤਰੀ ਆਉਂਦਾ ਕਿਰਪਾਨ ਭੇਟ ਕੀਤੀ ਕਰਨਾ ਹੀ ਹੈ, ਕਿਰਪਾਨ ਵੀ ਭੇਟ ਕਰਨੀ ਬਣਦੀ ਆ ਕਿ 84 ਦੇ ਜਿਹੜੀ ਸਿੱਟ ਬਣੀ ਘੱਟੋ ਘੱਟ ਕੋਈ ਨਾ ਕੋਈ ਦੋਸ਼ੀ ਉਸ ਦੇ ਨੂੰ ਪਹੁੰਚੇ ਲੱਗੇ। ਦਸਤਾਰ ਕਿਉਂ ਨਹੀਂ ਪਾਈ ਮੋਦੀ ਸਾਹਿਬ ਨੂੰ, ਕੋਈ ਖਾਸ ਵਜ੍ਹਾ ਸੀ? ਰਣਨੀਤੀ ਸੀ ਕੋਈ? ਮੇਰਾ ਖਿਆਲ ਹੈ ਕਿ ਇਹ ਇਸ ਟਾਈਮ ਤੇ ਕੁਦਰਤੀ ਨਹੀਂ ਇਸ ਵਾਲੀ ਕਿ ਪਿਛਲੀ ਵਾਰੀ ਵਿਵਾਦ ਹੋ ਗਿਆ ਸੀ ਉਸ ਮੁੱਦੇ ਕਰਕੇ ਤੁਸੀਂ ਇਸ ਵਕਤ
इस बार प्रेज किया। देखो चल खैर ये मैं हरेक पॉइंट का इवें वार की खल लाने वाली गल नहीं जवाब दे सकते नहीं दे सकते मैं नहीं लगता कोई यह जहाँ कई बार किसी रैली से माहौल किस किसम का होंगे किसी से किस किसम का होंगे क्योंकि करतारपुर लांघे भी इस रंग के कपड़े जो करतारपुर लांघे जिक्र हो रहे हैं करतारपुर लांघे वह तो आस्था की गल है फिर मैं तां पुछया क्योंकि मोदी साहब ने जो भाषण शुरू किया जो भाषण तुम नहीं सुना सुने पूरा सुनया मैं सुनया गुरु नानक देव जी का उन्होंने जिक्र किया 550 प्रकाश पुरब का जिक्र किया गुरदासपुर की धरती उन्होंने कही गुरु नानक देव जी संबंधित हैगी है उन्होंने जो भाषण समाप्त किया तो गुरु गोबिंद सिंह से जाके किया पुछना की चाहते हो मैं इस करके सवाल कर रहा हाँ। भी जे आस्था ना संबंधित उन्होंने उत्थे चीजा चक्कियां तो फिर दस्तार दी जिहड़ी मेरा ख्याल है कि मौके ते प्रबंधक जिहड़े सीगे जां मतलब पता नहीं उस पासे क्यों नहीं गए ने गए ये कोई इशू नहीं है इशू नहीं हैगा चलो ठीक है पर लोग जानना चाहते हैं लोगों के मन च जिहड़े सवाल कोई नहीं जानना चाहते जे एवें बिना किसी गल तो कोई आप अज की गल नूं छड्ड के कोई होर पासे ले जाना चाहते हो चलो ठीक है बहुत धन्यवाद तुहाडा चंगी ब्रेक एक छोटा ब्रेक लैणे ब्रेक तो वापस आवांगे प्रधानमंत्री मोदी के निशाने से कौन कौन सी प्रधानमंत्री मोदी इतने गनवाउन की आए है उस सारे समझन असी कोशिश लगे हुए हैं कि पंजाब मोदी निशाने से कौन सी क्योंकि पाकिस्तान सरहद नाल लगती है जम्मू कश्मीर नाल लगता है तो गुरदासपुर चो मिशन 2019 का आगाज करने का मतलब है की है क्योंकि जे मतलब समझ की कोशिश करिए इलाका जिहड़ा प्रधानमंत्री मोदी अपने आप लई लक्की मानते हैं तो लक्की इलाके दे विच प्रधानमंत्री मोदी पंजाब लई कुछ लक्की साबित होणगे जां नहीं होणगे ब्रेक तो वापस आ रहे सवाल असीं ये पुछ रहे हैं पंजाब विच मिशन 2019 का आगाज करना है मोदी ने पंजाब के किहड़े मुद्दे चुके गुरिंदर बाली सवाल कांग्रेस से पूछा गया वार बार इस तो पहला भी पूछा गया पर पंजाब की तरफ से पूछा गया असा जवाब लेना बनता थोड़े तो 47 की वंड लई तुहाडे ते निशाना साधिया गया एक बार फिर ये कहा गया कि जे उदों दे नेता लोग चाहते तो फिर करतारपुर साहब का सानू इन्ना लंबा इंतजार ना करना पैंदा की जवाब दोगे नहीं देखो असी इस गलू नहीं मनते भी असी अगर मंगते तो उन्होंने दिता नहीं या उन्होंने असी कहा तो उन्होंने दिता नहीं अपन कूटनीतियां होंगे ने अपन अपन सारिया गल् होंगे जी अज भी ये श्रेय लैन की कोशिश करन तो मैं इन्नी गल करा कि आपू श्रेय आए पास नहीं जाना चाहिए सानू तो यह गुण कि पिता परमेश्वर गुरु नानक साहब का जिहड़ा लांघा खोलिया हैगा सिर्फ असी उहदा श्रेय दिंदे आ सेंटर गौरमेंट ने जरूर उहदे च मंजूरी दित्ती गल किन्ने शुरू कीती लैटर किन्ने लिखिया उत्थे अगों जाके जिहड़ी उहदी अगवाई उह किन्ने कीती हैगी इह ठीक है कि अज भारत सरकार ने उहदा श्रेय दित्ता कित्थे गल होई कित्थे शुरू होई उह विस्तार नाल मैं कहांगा मेरे वीर छोटे वीर उन्होंने बीजेपी वालियां नूं इह पता होना चाहीदा भी की गलबात है आप बार बार एक चीज़ के पिछे पे रहेंगे तो वह कोई वो नहीं श्रेय लेना लिए ये कोई गल भी नहीं हैगी है कि भारत सरकार ने मंजूरी जरूर दी क्योंकि भारत सरकार के अधीन ही वह चीज़ आती है एफर्ट्स किने की गल किने की मैं ये कहूँगा पिछलिया सरकार ने भी की 10 साल पिछली सरकार भी रही उस तो पहले भी रही बड़िया सरकार साड़िया भी रही एक गल नहीं सारिया सरकार अपन अपन एफर्ट्स कर दया रही मगर अज मौजूदा सरकार दे विच कोई ऐसे सिस्टम ऐसा जहाँ बन गया उस परमेश्वर की मेहरबानी होगी उस चीज़ के उत्ते कि हिंदुस्तान सरकार ने उसकी कैबिनेट ने मंजूरी तो लगता है कि क्रेडिट लेना बनता है नहीं ये कोई क्रेडिट वाली गल नहीं है कुछ भी नहीं है कोई हूँ 84 से आ जाओ तुम जी 84 की गल करते हैं बोलो माननीय प्रधानमंत्री जी ये जी गल करते हैं कि असी हो ये भी क्रेडिट लैन की कोशिश कर रहे हैं बिल्कुल भी नहीं ਅਸੀਂ ਇਹ ਕਹਾਂਗੇ ਉਹਨਾਂ ਨੇ ਐਸਆਈਟੀ ਦਾ ਜ਼ਿਕਰ ਕੀਤਾ ਨਹੀਂ ਮਾਨਯੋਗ ਬਿਲਕੁਲ ਠੀਕ ਹੈ ਉਹਨਾਂ ਨੇ ਐਸਆਈਟੀ ਦਾ ਜ਼ਿਕਰ ਕੀਤਾ ਉਹਨਾਂ ਨੇ ਕਿਹਾ ਕਿ ਤੁਸੀਂ ਫਾਈਲਾਂ ਦਬਾਉਂਦੇ ਰਹੇ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਮੱਧ ਪ੍ਰਦੇਸ਼ ਦੇ ਵਿੱਚ ਮੁੱਖ ਮੰਤਰੀ ਦੀ ਕੁਰਸੀ ਦਿੱਤੀ ਹੈ ਜਿਹਨਾਂ ਤੇ ਇਲਜ਼ਾਮ ਹੈ ਚਲੋ ਉਹਨਾਂ ਦੇ ਕਹਿਣ ਦੇ ਇਹ ਫਿਰ ਅੰਦਰ ਕਰ ਦਿੰਦੇ ਹੋ ਇੱਥੇ ਸੀ ਤਾਂ ਇਹਨਾਂ ਨੇ ਕਿਉਂ ਨਹੀਂ ਕੀਤੀ ਇਹ ਨਹੀਂ ਗੱਲਾਂ ਇਹ ਸਿਰਫ ਖਿਆਲੀ ਗੱਲਾਂ ਯਾਨੀ ਕਿ ਤੁਹਾਡੀ ਨੈਤਿਕਤਾ ਮਰ ਚੁੱਕੀ ਹੈ ਇਹ ਅੰਦਰ ਕਰ ਦਿੰਦੇ ਨਹੀਂ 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 ਸਾਡੀ ਕਹਿੰਦੇ ਮੈਂ ਤਾਂ ਤੁਹਾਡੀ ਨੈਤਿਕਤਾ ਨਹੀਂ ਹੈਗੀ ਮੈਂ ਇਹ ਕਹਿ ਰਿਹਾ ਕਿ ਇਹ ਸਿਰਫ ਜੁਮਲਾ ਤੇ ਝੂਠ ਹੈ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਮਾਨਯੋਗ ਪ੍ਰਧਾਨ ਮੰਤਰੀ ਜੀ ਇੱਕ ਪੁਰਾਣੀ ਗੱਲ ਨੂੰ ਇੱਕ ਨਵੀਂ ਉਹਦੇ 'ਚ ਪਾ ਕੇ ਗੱਲ ਨੂੰ ਦੱਸ ਰਹੇ ਨੇ ਭਾਸ਼ਣ ਉਹੀ ਹੈ ਸਾਰਾ ਪਹਿਲੇ ਵੀ 85 ਮਿੰਟ ਦਾ ਭਾਸ਼ਣ ਹੋਈ ਸੀ ਅਤੇ ਅੱਜ ਵੀ ਪੰਜਾਬ 'ਚ ਆਏ ਨੇ ਉਹੀ ਭਾਸ਼ਣ ਹੈ ਉਹ ਗੱਲ ਥੋੜ੍ਹੀ ਕੋਈ ਇੱਕ ਗੱਲ ਵੀ ਸਹੀ ਹੋਈ ਹੋਵੇ ਗੁਰਵਿੰਦਰ ਸਿੰਘ ਬਾਲੀ ਕਮਲਨਾਥ ਤੇ ਲੱਗੇ ਇਲਜ਼ਾਮਾਂ ਨੂੰ ਕੋਰਾ ਝੂਠ ਮੰਨਦੇ ਆ ਤੁਸੀਂ ਇਲਜ਼ਾਮ ਕਿਹਨੂੰ ਕਹਿੰਦੇ ਹੋ ਇਲਜ਼ਾਮ ਹਿੰਦੁਸਤਾਨ ਦੇ ਅੰਦਰ ਕਿੰਨੀ ਦੁਨੀਆ ਹੈਗੀ ਹੈ ਕੋਰਟ ਦੇ ਅੰਦਰ ਅਗਰ ਇਲਜ਼ਾਮ ਸਾਬਤ ਹੋ ਜਾਵੇ ਉਹਨੂੰ ਕਹਿੰਦੇ ਨੇ ਕਿ ਹਾਂ ਉਹਨੂੰ ਸਜ਼ਾ ਹੋਵੇ ਅੱਜ ਇਲਜ਼ਾਮ ਸਾਬਤ ਹੋਇਆ ਤੇ ਅਸੀਂ ਸ਼ਰੇ ਕਹਿੰਦੇ ਆ ਨਾ ਕਿ ਹਾਂ ਕਿ ਮਾਨਯੋਗ ਅਦਾਲਤ ਨੇ ਇਹ ਕੰਮ ਕੀਤਾ ਇਲਜ਼ਾਮ ਤਾਂ ਤੁਹਾਡੇ ਤੇ ਵੀ ਹੋ ਸਕਦਾ ਮੇਰੇ ਤੇ ਵੀ ਹੋ ਸਕਦਾ ਇਲਜ਼ਾਮ ਤੇ ਨਾਲ ਸਾਬਤ ਥੋੜੀ ਹੋ ਜਾਂਦਾ ਇੱਕ ਸੈਕਿੰਡ ਸਰ ਇੱਕ ਸੈਕਿੰਡ ਸਰ ਇੱਕ ਸੈਕਿੰਡ ਮੈਨੂੰ ਬੋਲ ਲੈਂਦੇ ਮੈਂ ਵਿੱਚ ਨਹੀਂ ਬੋਲਿਆ ਤੁਸੀਂ ਜੋ ਮਰਜ਼ੀ ਕਹਿ ਲੈਣਾ ਮੈਂ ਬੋਲਾਂਗਾ ਜੀ ਇਲਜ਼ਾਮ ਲੱਗਣਾ ਔਰ ਉਹਨੂੰ ਸਾਬਤ ਕਰਨਾ ਦੋ ਗੱਲਾਂ ਅਲੱਗ ਅਲੱਗ ਹੁੰਦੀਆਂ ਨੇ ਕਦੀ ਕਿਸੇ ਤੇ ਵੀ ਇਲਜ਼ਾਮ ਲਾ ਦਿਓ ਅਸੀਂ ਕਹਦੇ ਜੀ ਆ ਇਲਜ਼ਾਮ ਅਸੀਂ ਪੰਜਾਬ 'ਚ ਵੀ ਇਲਜ਼ਾਮ ਲਾ ਰਹੇ ਹਾਂ ਇਲਜ਼ਾਮ ਲਾਣ ਨਾਲ ਸਾਬਤ ਕਰਨਾ ਯਾਨੀ ਕਿ ਇਲਜ਼ਾਮ ਵਾਲੀ ਸਿਆਸਤ ਕੁਝ ਹੋਰ ਹੁੰਦੀ ਹੈ ਹੋਰ ਹੁੰਦੀ ਕੁਝ ਹੋਰ ਹੁੰਦੀ ਹਾਂ ਫਿਰ ਇਹੀ ਹੈ ਨਾ ਤੁਸੀਂ ਬਰਗਾੜੀ ਤੇ ਅਕਾਲੀ ਦਲ ਨੂੰ ਵਾਰ-ਵਾਰ ਘੇਰਦੇ ਹੋ ਇਹਨਾਂ ਤੇ ਇਲਜ਼ਾਮ ਸਾਬਤ ਹੋ ਗਏ ਫਿਰ ਨਹੀਂ ਨਹੀਂ ਅਸੀਂ ਫਿਰ ਇੱਕੋ ਗੱਲ ਇਹ ਨਾ ਮਤਲਬ ਉਹ ਵੀ ਸਿਆਸਤ ਕਰਦੇ ਤੁਸੀਂ ਵੀ ਸਿਆਸਤ ਕਰ ਰਹੇ ਮੇਰੀ ਗੱਲ ਇਹੀ ਕਹਿਣਾ ਚਾਹ ਰਹੇ ਹੋ ਨਾ ਕੇਪੀ ਜੀ ਕਿਉਂਕਿ ਤੁਸੀਂ ਵਾਰ-ਵਾਰ ਉਸ ਮੁੱਦੇ ਨੂੰ ਕੋਰਲੇਟ ਕਰਦੇ ਹੋ
केपी जी या तो गल सुन लो, बोलो बोलो मैं जो कह रहे हैं अगर बरगाड़ी के जो गल अगर साबित हो गई तो जाएंगे अंदर। अगर कमलनाथ जी की गल करते हैं बार बार, अगर कमलनाथ जी तो अगर जो सज्जन कुमार गया तो वह भी चले जाएंगे। साबित तो हो चीज इल्जाम किसी से ला देना, जिन्ना क मैं कमलनाथ जी जानता, जिन्ना क मैं उन्होंने राजनीति की है सानू वधिया तरीके इस गल का पता है। अगर कोई चीज अगर कोई नहीं क्लीन चिट अगर साबित होंगी है, चार वारी सेंटर के मंत्री रह चुके ने, चार वारी वह जे चार वारी मंत्री रह चुके ने क्यों नहीं उस तो पहले हुई गल। सिर्फ इन्नी होंगी है जो अकाली दल सत्ता तो बाहर होंगे ਉਦੋਂ ਇਹੋ ਜਿਹੇ ਕੰਮ ਕਰਦਾ ਕਿ ਉਹ ਜਲੂਸ ਜਲਸੇ 84 ਦੇ ਦੰਗੇ ਉਹ ਹਰ ਜਗ੍ਹਾ ਦੇ ਉੱਤੇ ਦੰਗੇ ਨਾ ਕਹੋ ਗੁਰਿੰਦਰ ਵਾਲੇ ਦੰਗੇ ਨਾ ਕਹੋ ਪਲੀਜ਼। ਚਲੋ ਮੈਂ ਨਹੀਂ ਕਹਿੰਦਾ ਜੋ ਤੁਸੀਂ ਕਹਿੰਦੇ ਹੋ ਵੀ ਨਸਲ ਖੁਸ਼ੀ ਹੋਈ, ਅਸੀਂ ਉਹ ਕਹਿੰਦੇ ਹਾਂ ਅਸੀਂ ਅਸੀਂ ਇਹ ਕਹਿੰਦੇ ਵੀ ਨਹੀਂ ਉਹ ਚੀਜ਼ ਉਦੋਂ ਨਹੀਂ ਹੋਣੀ ਚਾਹੀਦੀ ਜਦੋਂ ਤੁਸੀਂ ਸਤਾ 'ਚ ਹੋਵੋ, ਉਦੋਂ ਇਹੋ ਜਿਹੇ ਕੁਐਸਚਨ ਤੁਸੀਂ ਚੁੱਕੋ ਤੇ ਚੰਗੇ ਲੱਗਦੇ ਨੇ। ਠੀਕ ਹੈ, ਤੁਸੀਂ ਬਾਅਦ 'ਚ ਇਹੋ ਜਿਹੀਆਂ ਗੱਲਾਂ ਕਰਦੇ ਹੋ ਤੇ ਰਾਜਨੀਤਿਕ ਹੁੰਦੀ ਜੀ ਸਾਰੀ। ਵਿਕਰਮਜੀਤ ਵਿਕਰਮਜੀਤ ਕਰਤਾਰਪੁਰ ਲਾਂਘੇ ਤੋਂ 84 ਕਤਲੇਆਮ ਤੱਕ ਦਾ ਜ਼ਰਾ ਜ਼ਿਕਰ ਨਰਿੰਦਰ ਮੋਦੀ ਨੇ ਕੀਤਾ ਹੈਗਾ। ਮੇਰਾ ਇੱਕ ਸਵਾਲ ਹੈਗਾ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੁਹਾਨੂੰ ਉਸ ਰੂਪ ਦੇ ਵਿੱਚ ਨਜ਼ਰ ਆਏ ਜਿਹੜੇ ਅਕਸਰ ਉਹ ਨਜ਼ਰ ਆਉਂਦੇ ਆ, ਕਿਉਂਕਿ ਮਿਸ਼ਨ 2019 ਦਾ ਆਗਾਜ਼ ਕਰ ਰਹੇ ਸੀ ਉਹ? ਨਹੀਂ, ਆਈ ਥਿੰਕ ਨਰਿੰਦਰ ਮੋਦੀ ਜੀ ਕਾਫੀ ਡਿਫੈਂਸਿਵ ਔਰ ਵੀਕਨਡ ਲੱਗ ਰਹੇ ਨੇ, ਸਪੈਸ਼ਲੀ ਆਫਟਰ ਦ ਲਾਸ ਆਫ 3 ਹਿੰਦੀ ਹਾਰਟਲੈਂਡ ਸਟੇਟਸ। ਉਹਨਾਂ ਦੀ ਜਿਹੜੀ ANI ਨੂੰ ਇੰਟਰਵਿਊ ਪਰਸੋਂ ਆਇਆ ਹੈਗਾ, ਉਹਦੇ ਵਿੱਚ ਵੀ ਉਹਨਾਂ ਦੀ ਜਿਹੜੀ ਲੈਂਗੁਏਜ ਔਰ ਉਹਨਾਂ ਦੀ ਜਿਹੜੀ ਬੜੀ ਹੀ ਇੱਕ ਕਾਇੰਡ ਆਫ ਮੋਡਰੇਟ ਪਿਕਚਰ ਉਹਨਾਂ ਨੇ ਆਪਣੇ ਆਪ ਨੂੰ ਦਿਖਾਉਣ ਦੀ ਕੀਤੀ ਹੈ, ਉਹ ਕਾਫੀ ਇਨਕਨਸਿਸਟੈਂਟ ਹੈ ਵਿਦ ਹਿਸ ਪ੍ਰੀਵੀਅਸ ਪੋਲੀਟੀਕਲ ਸਟੈਂਸਿਸ। ਔਰ ਉਹਦੇ ਨਤੀਜਾ ਇੱਕ ਹੀ ਹੈ ਕਿਉਂਕਿ ਉਹਨਾਂ ਨੂੰ ਇਲੈਕਸ਼ਨ ਲਾਸਿਸ ਹੋਏ ਨੇ ਔਰ ਉਹਨਾਂ ਨੂੰ ਉਹਨਾਂ ਦਾ ਫਿਊਚਰ ਮੁਸ਼ਕਲ ਲੱਗ ਰਿਹਾ। ਔਰ ਸਭ ਤੋਂ ਵੱਡੀ ਪ੍ਰੋਬਲਮ ਮੋਦੀ ਜੀ ਔਰ ਉਹਨਾਂ ਦੇ ਜਿਹੜੇ ਖਾਸ ਆਦਮੀ ਅਮਿਤ ਸ਼ਾਹ ਨੇ, ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈ ਅਲਾਈਜ਼ ਦੀ, ਕਿ ਹਾਊ ਟੂ ਕਨਵਿੰਸ ਅਲਾਈਜ਼ ਟੂ ਬੀ ਵਿਦ ਦੈਮ ਪੋਲੀਟੀਕਲੀ ਫੋਰ ਦਾ ਨੈਕਸਟ ਲੋਕ ਸਭਾ ਇਲੈਕਸ਼ਨ। ਇਟ ਇਜ਼ ਅ ਮੇਜਰ ਪ੍ਰੋਬਲਮ ਆਫ ਦੀ ਮੋਦੀ ਕੋਕਸ, ਜਿਹਨੂੰ ਕਹਿੰਦੇ ਮੋਦੀ ਡੋਵਲ ਅਮਿਤ ਸ਼ਾਹ, 3-4 ਜਣਾਂ ਦੇ ਬੰਦੇ ਹੈਗੇ ਨੇ ਉਹਦੇ। ਕਮਿੰਗ ਡਾਊਨ ਟੂ 1984, ਆਈ ਥਿੰਕ ਸਭ ਤੋਂ ਵੱਡੀ ਪ੍ਰੋਬਲਮ ਮੈਨੂੰ ਲੱਗਦੀ ਹੈ ਮੋਦੀ ਔਰ ਹਿੰਦੁੱਤਵਾ ਦੇ ਜਿਹੜੇ ਲੋਕ ਨੇ, ਕਿ ਉਹ 84 ਦੀ ਪ੍ਰੋਗਰਾਮ ਦੇ ਬਾਰੇ ਜਾਂ ਮੈਸੇਕਰ ਬਾਰੇ ਬੜੀ ਜ਼ੋਰਾਂ ਦੀ ਗੱਲ ਕਰਦੇ ਨੇ, ਪਰ ਜਦ ਗੁਜਰਾਤ 2002 ਗੋਧਰਾ ਦੇ ਬਾਅਦ ਜੋ ਮੈਸੇਕਰ ਗੁਜਰਾਤ ਵਿੱਚ ਹੋਇਆ ਉਹਦੇ ਬਾਰੇ ਇਹ ਭੁੱਲ ਗਏ ਨੇ ਕਿ ਮੈਸੇਕਰ ਕਿਹਦੇ ਰਜੀਮ ਦੇ ਅੰਡਰ ਹੋਇਆ ਸੀਗਾ, ਚੀਫ ਮਿਨਿਸਟਰ ਕੌਣ ਸੀਗਾ। ਅੱਜ ਹੋਮ ਮਿਨਿਸਟਰ ਗੁਜਰਾਤ ਦਾ ਜਿਹੜਾ ਮਿਸਟਰ ਜ਼ਡਾਫੀਆ, ਉਹਨਾਂ ਦਾ ਕੀ ਨਾਮ ਹੈ, ਹੀ ਵਾਜ਼ ਹੋਮ ਮਿਨਿਸਟਰ ਡਿਊਰਿੰਗ ਦਾ ਮੈਸੇਕਰ ਆਫਟਰ 2002 ਗੋਧਰਾ। ਅੱਜ ਉਹਨਾਂ ਨੂੰ ਅਮਿਤ ਸ਼ਾਹ ਔਰ ਮੋਦੀ ਜੀ ਨੇ ਯੂਪੀ ਦੇ ਸਟੇਟ ਇਲੈਕਸ਼ਨ ਇੰਚਾਰਜ ਬਣਾਤਾ। ਬਿਲਕੁਲ ਸਹੀ ਗੱਲ ਹੈ ਉਹਨਾਂ ਦੀ ਕਿ ਕਮਲਨਾਥ ਨੂੰ ਤੁਸੀਂ ਸੀ ਐੱਮ ਕਿਉਂ ਬਣਾਇਆ ਜਾਂਦਾ, ਉਹ ਤਾਂ ਇਲਜ਼ਾਮ ਸੀਗਾ, ਉਹਦੀ ਕ੍ਰੈਡੀਬਿਲਿਟੀ ਅੰਡਰ ਡਾਊਟ ਸੀ, ਪਰ ਤੁਹਾਡਾ ਕੀ ਰਵੱਈਆ? ਇੱਕ ਜਿਹੜਾ ਹੋਮ ਮਿਨਿਸਟਰ ਜਿਹਨੇ ਵਿਕਰਮਜੀਤ, ਯਾਨੀ ਕਿ ਇਹ ਸਿਆਸੀ ਇਲਜ਼ਾਮਬਾਜ਼ੀਆਂ ਹੋ ਰਹੀਆਂ ਸਿਰਫ, ਬਿਲਕੁਲ ਸਿਆਸੀਆਂ ਹੋ ਰਹੀਆਂ, ਔਰ ਮੈਨੂੰ ਲੱਗਦਾ ਇਹ ਬੜਾ ਹਿਪੋਕ੍ਰਿਟੀਕਲ ਔਰ ਬੜਾ ਸ਼ੈਲੋ ਆ, ਔਰ ਭਾਰਤ ਦੇ ਸੰਵਿਧਾਨ ਔਰ ਕੋਨਸਟੀਟਿਊਸ਼ਨਲ ਵੈਲਿਊਜ਼ ਲਈ ਇੱਕ ਬੜਾ ਇੱਕ ਇਟਸ ਅ ਗਾਲੀ ਹੈ ਕਿ ਜਿਹੜੇ ਲੋਕ ਆਪ ਮੈਸੇਕਰ ਔਰਗਨਾਈਜ਼ ਕਰਦੇ ਹੈ, ਅੱਜ ਉਹਨਾਂ ਨੂੰ ਸਰਦਾਰਾਂ ਬਾਰੇ ਔਰ 84 ਰਾਇਟਸ ਪ੍ਰੋਗਰਾਮ ਬਾਰੇ ਇੰਨਾ ਸੈਂਸਿਟਿਵਿਟੀ ਹੈ, ਇੰਨਾ ਕੰਸਰਨ ਹੈ। ਜੋ ਗੁਜਰਾਤ ਵਿੱਚ ਮਰੇ ਨੇ ਮੁਸਲਮਾਨ ਔਰ ਔਰਤਾਂ ਬੱਚੇ ਮਾਰੇ ਨੇ, ਇੱਕ ਵਿਡੋ ਹੈਗੀ MP ਮਿਸਟਰ ਜਾਫਰੀ ਦੀ ਵਿਡੋ ਅੱਜ ਤੱਕ ਲੜ ਰਹੀ ਹੈ, ਕਿ ਇਹਨਾਂ ਦੀ ਇੱਕ ਵੀ ਇਹਨਾਂ ਨੇ ਕੋਈ ਸਿੰਪਤੀ ਦਾ ਵਰਡ ਇਸ਼ੂ ਕੀਤਾ ਉਹਦੇ ਲਈ? ਅੱਜ ਸਾਡੇ 84 ਦੇ ਵਿਡੋਜ਼ ਲਈ ਇਹਨਾਂ ਨੇ ਬੜੀ ਹਮਦਰਦੀ ਹੈ, ਉਹਨੂੰ ਜਾ ਕੇ ਮਿਲਦੇ ਵੀ ਨਹੀਂ, ਉਹਨਾਂ ਨੂੰ ਕਿਉਂ ਨਹੀਂ ਮਿਲਦੇ ਮਿਸਟਰ ਮੋਦੀ, ਹੀ ਇਜ਼ ਪ੍ਰਾਈਮ ਮਿਨਿਸਟਰ ਆਫ ਇੰਡੀਆ, ਜਿਹੜੇ ਗੁਜਰਾਤ ਦੇ ਮੈਸੇਕਰ ਦੇ ਹੈਗੇ ਨੇ ਉਹਨਾਂ ਨੂੰ ਕਿਉਂ ਨਹੀਂ ਮਿਲਦੇ? ਅੱਜ ਜਿਹੜੇ ਲੋਕ ਮੋਦੀ ਦੇ ਗਵਰਨਮੈਂਟ ਦੇ ਅੰਦਰ ਲਿੰਚ ਕੀਤੇ ਗਏ ਨੇ ਕਿਉਂਕਿ ਉਹ ਕਾਓ ਕੈਟਲ ਟ੍ਰੇਡ ਵਿੱਚ ਇਨਵੋਲਵ ਸੀ, ਜਾਂ ਉਹਨਾਂ ਨੇ ਬੀਫ ਖਾ ਲਈ ਹੈ ਜਾਂ ਕੁਛ ਖਾ ਲਈ ਹੈ, ਅੱਜ ਇਹਨਾਂ ਦੀ ਇੱਕ ਵੀ ਹਮਦਰਦੀ ਹੈ ਉਹਨਾਂ ਨਾਲ? ਠੀਕ ਹੈ, ਇੱਕ ਮਿੰਟ, ਵਨ ਸੈਕਿੰਡ। ਦੂਜੀ ਗੱਲ ਇਹ ਕਰਤਾਰਪੁਰ ਬਾਰੇ ਗੱਲ ਕਰਦੇ ਨੇ, ਕਰਤਾਰਪੁਰ ਵਾਲੇ ਵਾਜਪਾਈ ਸਾਹਿਬ ਨੇ ਇਸ਼ੂ ਰੇਜ਼ ਕੀਤਾ ਸੀ, ਮੈਨੂੰ ਲਾਹੌਰ ਵੀ ਗਏ ਸੀਗੇ, ਠੀਕ ਹੈ। ਮੋਦੀ ਜੀ ਦੀ ਗਵਰਨਮੈਂਟ ਨੇ 4.5 ਸਾਲ ਵਿੱਚ ਇੱਕ ਵੀ ਚਿੱਠੀ ਨਹੀਂ ਲਿਖੀ ਔਨ ਕਰਤਾਰਪੁਰ, ਇਹਨਾਂ ਦੀ ਹਿਸਟੋਰਿਕ ਇਨੀਸ਼ੀਏਟਿਵ ਦਾ ਕੋਈ ਬੇਸਿਸ ਹੀ ਨਹੀਂ ਹੈਗਾ। ਜਦ ਪਾਕਿਸਤਾਨ ਨੇ ਇਨੀਸ਼ੀਏਟਿਵ ਲਿੱਤਾ, ਨਵਜੋਤ ਸਿੱਧੂ ਨੇ ਨੂੰ ਗੱਲ ਥਰੂ ਆਈ, ਇਹਨਾਂ ਨੇ ਪਹਿਲੇ ਤਾਂ ਨਵਜੋਤ ਸਿੱਧੂ ਨੂੰ ISI ਏਜੰਟ ਬਣਾਤਾ, ਠੀਕ ਹੈ, ਦੇਸ਼ ਧਰੋਹੀ ਬਣਾਤਾ। ਦੂਜਾ ਗੱਲ, ਇਹਨਾਂ ਨੇ ਪਾਕਿਸਤਾਨ ਦੇ ਇਨੀਸ਼ੀਏਟਿਵ ਤੋਂ ਚੁੱਪੀ ਸੱਦੀ, ਇੰਨੇ ਵੱਡੇ ਟਵਿੱਟਰ ਦੇ ਫੋਲੋਅਰਸ ਨੇ ਟਵਿੱਟਰ ਅਕਾਊਂਟ ਯੂਜ਼ ਕਰ, ਟਵਿੱਟਰ ਤੱਕ ਇੱਕ ਸਟੇਟਮੈਂਟ ਨਹੀਂ ਇਸ਼ੂ ਕੀਤੀ, ਨਾ ਮਿਨਿਸਟਰ ਆਫ ਫੋਰਨ ਅਫੇਅਰਸ ਨਾ ਪ੍ਰਾਈਮ ਮਿਨਿਸਟਰ ਨੇ, ਠੀਕ ਹੈ ਜੀ। ਪਾਕਿਸਤਾਨ ਨੇ ਕਿਹਾ ਜੀ ਅਸੀਂ 28 ਨੂੰ ਕਰ ਰਹੇ ਹਾਂ ਫਾਊਂਡੇਸ਼ਨ ਸਟੋਨ, ਇਹਨਾਂ ਨੇ ਫਟਾਫਟ 26 ਨੂੰ ਫਾਊਂਡੇਸ਼ਨ ਸਟੋਨ ਲੇ ਕਰਨ ਦੀ ਸੈਰੇਮਨੀ ਕੀਤੀ। ਔਰ ਤੁਸੀਂ ਆਹ ਦੇਖੋ ਕਿ ਇਹਨਾਂ ਦੀ ਕਿੰਨੀ ਇਲ ਪ੍ਰਪੇਅਰਡਨੈਸ ਹੈ ਇਸ ਸਰਕਾਰ ਦੀ, ਕਿ ਨਾ ਇਹਨਾਂ ਨੂੰ ਅਲਾਈਨਮੈਂਟ ਪਤਾ ਹੈ ਕਰਤਾਰਪੁਰ ਕੋਰੀਡੋਰ ਨੂੰ, ਨਾ ਇਹਨਾਂ ਨੇ ਰੋਡ ਡਿਸਾਈਡ ਕੀਤੀ ਹੈ, ਔਰ ਇਹਨਾਂ ਨੇ ਫਾਊਂਡੇਸ਼ਨ ਸਟੋਨ ਲੇ ਕਰਤਾ। ਸੋ ਇਹਨਾਂ ਦਾ ਕੀ ਮਤਲਬ ਹੈ? ਇਹਨਾਂ ਦਾ ਸਿਰਫ ਪੋਲੀਟਿਕਸ ਹੈ,
ਇਹਨਾਂ ਨੇ ਇਹ ਪਾਕਿਸਤਾਨ ਨੇ ਇਹਨਾਂ ਨੂੰ ਇੱਕ ਬੜੀ ਕਲੇਵਰ ਜੀਓਪੋਲੀਟੀਕਲ ਗੇਮ ਵਿੱਚ ਫਸਾ ਲਿਆ ਵਿਕਰਮ ਜੀ ਔਰ ਇਹ ਰਿਐਕਟਿਵ ਨੇ ਠੀਕ ਹੈ ਮੈਂ ਤੁਹਾਡੇ ਪੁਆਇੰਟ ਤੇ ਡਾਕਟਰ ਗਿਆਨ ਸਿੰਘ ਇੱਕ ਕਰਤਾਰਪੁਰ ਲਾਂਘੇ ਦਾ ਜ਼ਿਕਰ ਹੋ ਰਿਹਾ ਵਾਰ ਵਾਰ ਕਰਤਾਰਪੁਰ ਲਾਂਘੇ ਤੇ ਕ੍ਰੈਡਿਟ ਲੈਣ ਦੀ ਜਿਹੜੀ ਦੌੜ ਲੱਗੀ ਹੋਈ ਹੈ ਤੇ ਉਸ ਦੇ ਵਿਚਾਲੇ ਸਿਆਸੀ ਇਲਜ਼ਾਮ ਤਰਾਸ਼ੀਆਂ ਵੀ ਹੋ ਰਹੀਆਂ ਮੈਂ ਇਹ ਚੀਜ਼ ਸਮਝਣਾ ਚਾਹੁੰਦਾ ਕਰਤਾਰਪੁਰ ਲਾਂਘੇ ਦੇ ਨਾਲ ਸਿਆਸਤ ਨੂੰ ਕੋਈ ਫਾਇਦਾ ਹੋਵੇਗਾ ਨਹੀਂ ਹੋਵੇਗਾ ਮੈਨੂੰ ਨਹੀਂ ਪਤਾ ਪਰ ਭਾਰਤ ਤੇ ਪਾਕਿਸਤਾਨ ਦੇ ਬਸ਼ਿੰਦਿਆਂ ਨੂੰ ਕੋਈ ਫਾਇਦਾ ਹੋਣ ਜਾ ਰਿਹਾ ਮੈਂ ਖਾਸ ਕਰਕੇ ਨਾਲ ਕਿਸਾਨਾਂ ਨੂੰ ਵੀ ਜੋੜਨਾ ਚਾਹੁੰਗਾ ਕਿ ਸਰਹੱਦ ਤੇ ਕਿਸਾਨ ਵੀ ਬਹੁਤ ਹੈ ਕੇਪੀ ਜੀ ਕਰਤਾਰਪੁਰ ਲਾਂਘੇ ਦੇ ਦੋ ਪੱਖ ਨੇ ਇੱਕ ਧਾਰਮਿਕ ਪੱਖ ਹੈ ਇਹ ਕਰਤਾਰਪੁਰ ਲਾਂਘੇ ਲਈ ਦੋਨਾਂ ਦੇਸ਼ਾਂ ਦਾ ਸਹਿਮਤ ਹੋਣਾ ਉਹਦੇ ਲਈ ਕੰਮ ਸ਼ੁਰੂ ਕਰਨਾ ਬਹੁਤ ਸਵਾਗਤਯੋਗ ਹੈ ਕਿਉਂਕਿ ਸਿੱਖ ਅਤੇ ਪੰਜਾਬੀ ਸਾਰੇ ਕਰਤਾਰਪੁਰ ਜਾਣ ਦੇ ਇੱਛੁਕ ਨੇ ਉਹਦੇ ਬਾਰੇ ਕੋਈ ਕਿੰਤੂ ਪਰੰਤੂ ਕਰਨ ਵਾਲਾ ਬੰਦਾ ਮੂਰਖ ਹੋਊਗਾ ਪਰ ਕਰਤਾਰਪੁਰ ਲਾਂਘੇ ਦਾ ਇੱਕ ਦੂਜਾ ਪੱਖ ਹੈ ਕਿ ਗੁਰੂ ਨਾਨਕ ਦੇਵ ਨੇ ਚਾਰ ਉਦਾਸੀਆਂ 22 ਸਾਲ ਕਰਨ ਤੋਂ ਬਾਅਦ ਜ਼ਿੰਦਗੀ ਦੇ ਪਿਛਲੇ 18 ਸਾਲ ਖੇਤੀ ਕਰਨ 'ਚ ਲਾਏ ਸੀ ਖੇਤੀ ਨੂੰ ਪਵਿੱਤਰ ਦੱਸਿਆ ਸੀ ਖੇਤੀ ਨੂੰ ਉੱਤਮ ਦੱਸਿਆ ਸੀ ਅਤੇ ਉਸ ਉੱਤਮ ਖੇਤੀ ਨੂੰ ਨਾ ਕੋਈ ਬਾੜ ਹੈ ਨਾ ਕੋਈ ਸਰਹੱਦ ਹੈ ਨਾ ਕਿਸੇ ਲਾਂਘੇ ਦੀ ਲੋੜ ਹੈ ਉਹ ਤਾਂ ਚੀਕਦੀ ਹੈ ਜਿਹੜੀ ਤੁਸੀਂ ਸਰਹੱਦੀ ਕਿਸਾਨਾਂ ਦੀ ਗੱਲ ਕੀਤੀ ਹੈ ਇਕੱਲੇ ਸਰਹੱਦੀ ਕਿਸਾਨ ਨਹੀਂ ਸਾਰੇ ਦੇਸ਼ ਦੇ ਕਿਸਾਨ ਤਾਂ ਚੀਕਦੇ ਨੇ ਕਿ ਸਾਨੂੰ ਬਚਾ ਲਓ ਸਾਨੂੰ ਕਾਰਪੋਰੇਟਾਂ ਦੇ ਜਵਾੜੇ ਦੇ ਵਿੱਚ ਨਾ ਪਾਓ ਇਸ ਲਈ ਜਿਹੜਾ ਆਹ ਰੌਲਾ ਹੈਗਾ ਕਿ ਲਾਂਘੇ ਵਾਲਾ ਇਹ ਲਾਂਘਾ ਉਹਨਾਂ ਲਈ ਨਹੀਂ ਹੈ ਸਗੋਂ ਲਾਂਘਾ ਸਾਡੇ ਹਾਕਮਾਂ ਨੇ ਲੰਬੇ ਸਮੇਂ ਤੋਂ ਬਣਾਇਆ ਹੈ ਜੇ ਪਿਛਲੇ 71 ਸਾਲ ਦਾ ਇਤਿਹਾਸ ਲਈਏ ਸਿਰਫ 5 ਸਾਲ 1965 ਤੋਂ ਲੈ ਕੇ 69 ਤੱਕ ਜਦੋਂ ਅਸੀਂ ਅਨਾਜ ਪਦਾਰਥਾਂ ਦੀ ਭਾਰੀ ਥੋੜ੍ਹ ਦਾ ਸਾਹਮਣਾ ਕਰਦੇ PL 480 ਥੱਲੇ ਅਨਾਜ ਮੰਗਵਾ ਰਹੇ ਸੀ ਉਸ ਮੌਕੇ ਜ਼ਰੂਰ ਥੋੜ੍ਹੀ ਜਿਹੀ ਰਿਲੀਫ ਉਹਨਾਂ ਫਾਰਮਰ ਨੂੰ ਦਿੱਤੀ ਹੈ ਜਿਹੜੇ ਮੰਡੀ ਜਾ ਕੇ ਵੇਚਦੇ ਸੀ ਬਾਕੀ ਕੁੱਲ ਮਿਲਾ ਕੇ ਜਿੰਨੀ ਫਾਰਮ ਪਾਪੂਲੇਸ਼ਨ ਹੈ ਕਿਸਾਨ ਉਹ ਛੋਟੀ ਕਿਸਾਨੀ ਖੇਤ ਮਜ਼ਦੂਰ ਪੇਂਡੂ ਕਾਰੀਗਰ ਉਹਨੂੰ ਰੋਲਿਆ ਗਿਆ ਉਹਦੇ ਲਈ ਦੋਨੇ ਤਰ੍ਹਾਂ UPA NDA ਬਰਾਬਰ ਦੇ ਜ਼ਿੰਮੇਵਾਰ ਹੈ ਖਾਸ ਕਰਕੇ 1991 ਤੋਂ ਬਾਅਦ ਜਦੋਂ ਅਸੀਂ LPG ਦੀਆਂ ਨਿਊ ਇਕਨੋਮਿਕ ਪਾਲਿਸੀਜ਼ ਅਪਣਾਈਆਂ ਤੁਸੀਂ ਇੱਕ ਜ਼ਿਕਰ ਕੀਤਾ ਗੁਰੂ ਨਾਨਕ ਦੇਵ ਸਾਹਿਬ ਦਾ ਖੇਤੀਬਾੜੀ ਦੇ ਨਾਲ ਜੋੜ ਕੇ ਕਿਸਾਨੀ ਦੇ ਨਾਲ ਜੋੜ ਕੇ ਮੋਦੀ ਸਾਹਿਬ ਇਹ ਗੱਲ ਕਹਿੰਦੇ ਆ ਕਿਰਤ ਕਰੋ ਨਾਮ ਜਪੋ ਵੰਡ ਛਕੋ ਉਹ ਉੱਥੇ ਇੱਕ ਸਿਧਾਂਤ ਦੀ ਗੱਲ ਕਰਦੇ ਪਏ ਹੈਗੇ ਆ ਗੁਰੂ ਨਾਨਕ ਦੇਵ ਦੇ ਫਲਸਫੇ ਨੂੰ ਸਿਆਸਤ ਸਮਝਣ ਲੱਗ ਪਈ ਹੈ ਜਾਂ ਹਜੇ ਵਕਤ ਹੋਰ ਲੱਗੂਗਾ ਅਤੇ ਜੇ ਸਿਆਸਤ ਸਮਝਦੀ ਹੁੰਦੀ ਸ਼ਾਇਦ ਅੱਜ ਸਾਨੂੰ ਇਸ ਡਿਸਕਸ਼ਨ ਦੀ ਵੀ ਲੋੜ ਨਾ ਪੈਂਦੀ ਅਤੇ ਜਿੰਨੀਆਂ ਵੀ ਧਿਰਾਂ ਸਾਡੀਆਂ ਹਾਕਮ ਨੇ ਉਹਨਾਂ ਨੇ ਗੁਰੂ ਨਾਨਕ ਦੇ ਫਲਸਫੇ ਨੂੰ ਸਮਝਿਆ ਹੀ ਨਹੀਂ ਹੈਗਾ ਜਿਹੜੇ ਗੱਲ ਉਹਨਾਂ ਦੀ ਵੰਡ ਕੇ ਛਕਣ ਵਾਲੀ ਹੈ ਅਸੀਂ ਤਾਂ ਕਾਰਪੋਰੇਸ਼ਨਾਂ ਦਾ ਢਿੱਡ ਭਰ ਰਹੇ ਹਾਂ ਬੇਲਗਾਮ ਮੰਡੀ ਦੇ ਜਵਾੜ ਦੇ ਵਿੱਚ ਕਿਸਾਨੀ ਨੂੰ ਸਿੱਟ ਰਹੇ ਹਾਂ ਵਰਕਿੰਗ ਕਲਾਸ ਨੂੰ ਸਿੱਟ ਰਹੇ ਹਾਂ ਮੋਦੀ ਜਾਂ ਦੂਜੇ ਜਿਹੜੇ ਵੀ ਹੈਗੇ ਜੇ ਸਮਝਦੇ ਹੁੰਦੇ ਤਾਂ ਇੱਥੇ 9-3 ਦਿਸ਼ਾਵਾਂ ਦੇ ਜਿੱਥੇ ਅਸੀਂ ਅੱਜ ਸੰਤਾਪ ਭੁਗਤ ਰਹੇ ਹਾਂ ਚਲੋ ਇੱਕ ਛੋਟਾ ਜਿਹਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਮੋਦੀ ਸਾਹਿਬ ਨੇ ਕਿਸਾਨੀ ਦਾ ਬੜਾ ਜ਼ਿਕਰ ਕੀਤਾ ਹੈਗਾ ਅਤੇ ਕਿਸਾਨੀ ਦੇ ਨਾਲ ਉਹਨਾਂ ਨੇ ਵੀ ਜ਼ਿਕਰ ਕੀਤਾ ਹੈਗਾ ਸ਼ਾਹਪੁਰ ਕੰਡੀ ਪ੍ਰੋਜੈਕਟ ਦਾ ਜ਼ਿਕਰ ਕੀਤਾ ਹੈਗਾ ਪੰਜਾਬ ਨੂੰ ਜਿਹੜੇ ਹੋਰ ਤੋਹਫੇ ਦਿੱਤੇ ਹੈਗੇ ਕੇਂਦਰ ਸਰਕਾਰ ਵੱਲੋਂ ਉਹਨਾਂ ਦਾ ਬੜਾ ਜ਼ਿਕਰ ਕੀਤਾ ਹੈਗਾ ਸਵਾਲ ਇਹ ਹੈਗਾ ਨਾਲ ਸੂਬਾ ਸਰਕਾਰ 'ਤੇ ਨਿਸ਼ਾਨਾ ਵੀ ਲਾਇਆ ਕਿ ਜਿਹੜੀ ਕੇਂਦਰੀ ਯੋਜਨਾਵਾਂ ਹੈਗੀਆਂ ਉਹਨਾਂ ਦੀ ਰਫ਼ਤਾਰ ਮੱਠੀ ਹੈਗੀ ਪੰਜਾਬ ਦੇ ਵਿੱਚ ਅਤੇ ਜਦੋਂ ਪੰਜਾਬ ਦੇ ਵਿੱਚ ਰਫ਼ਤਾਰ ਮੱਠੀ ਹੈਗੀ ਆ ਫਿਰ ਨਿਸ਼ਾਨਾ ਕਿਸ 'ਤੇ ਆਉਂਦਾ ਜੇ 1.5-2 ਸਾਲਾਂ ਦੇ ਵਿੱਚ ਰਫ਼ਤਾਰ ਮੱਠੀ ਹੋ ਗਈ ਆ ਇਸ ਤੋਂ ਪਹਿਲਾਂ ਕੀ ਕੁਛ ਹੁੰਦਾ ਰਿਹਾ ਬ੍ਰੇਕ ਤੋਂ ਵਾਪਸ ਆ ਰਹੇ ਹਾਂ ਸਾਰੇ ਸਵਾਲ ਹੋਣਗੇ ਚਲੋ ਮਿਸ਼ਨ 2019 ਦਾ ਆਗਾਜ਼ ਕਰਨਾ ਸੀਗੇ ਪ੍ਰਧਾਨ ਮੰਤਰੀ ਮੋਦੀ ਪੰਜਾਬ ਵਿੱਚ ਮਿਸ਼ਨ 2019 ਦਾ ਆਗਾਜ਼ ਕਰਨਾ ਮੋਦੀ ਨੇ ਪੰਜਾਬ ਦੇ ਕਿਹੜੇ ਮੁੱਦੇ ਚੁੱਕੇ ਚੰਦ ਸਿੰਘ ਬਰਾੜ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਦੋਂ ਉੱਥੇ ਸੰਬੋਧਨ ਕਰ ਰਹੇ ਸੀ ਤਾਂ ਉਹਨਾਂ ਨੇ ਸੰਬੋਧਨ ਦੇ ਵਿੱਚ ਇਹ ਗੱਲ ਕਹੀ ਹੈ ਕਿ ਪਿਛਲੀਆਂ ਸਰਕਾਰਾਂ ਨੇ ਕੁਛ ਨਹੀਂ ਕੀਤਾ ਤੁਸੀਂ ਕੁਛ ਕੀਤਾ ਹੈਗਾ ਕਿਸਾਨਾਂ ਦੇ ਸਾਫ ਕੁਝ ਜਿਹੜੇ ਉਹ ਵਾਪਸ ਆਉਣ ਲੱਗ ਪਏ ਹੈਗੇ ਆ ਪਰ ਜਿਹੜਾ ਪੂਰੀ ਤਰ੍ਹਾਂ ਤੁਸੀਂ ਇਸ ਮੁੱਦੇ ਨੂੰ ਚੱਕ ਸਕੇ ਮੋਦੀ ਸਾਹਿਬ ਦੇ ਸਾਹਮਣੇ ਵੀ ਕਿਸਾਨ ਕਰਜ਼ ਮਾਫੀ ਹੈ ਜਿਹੜਾ ਜਾਂ ਕਿਸਾਨ ਕਰਜ਼ ਮੁਕਤੀ ਹੈ ਜਿਹੜਾ ਉਹਦਾ ਕੋਈ ਹੱਲ ਲੱਭ ਰਹੀ ਹੈ ਸਰਕਾਰ ਦੇਖੋ ਇੱਕ ਗੱਲ ਹੈ ਕਿ ਕੁਛ ਦਿਨ ਪਹਿਲਾਂ ਜਿਹੜੀ ਅਸਲੀ ਗੱਲ ਹੋਈ ਹੈ ਕਿ ਜਾਖੜ ਸਾਹਿਬ ਨੇ ਸਾਰਾ ਪਲੰਦਾ ਲਿਜਾ ਕੇ ਮੋਦੀ ਸਾਹਿਬ ਅਤੇ ਸਾਰੀ ਸੰਸਦ ਨੂੰ ਜਾਣੂ ਕਰਾਤਾ ਕਿ ਪੰਜਾਬ ਦੇ ਕਿਸਾਨਾਂ ਦਾ ਤਾਂ ਕਰਜ਼ਾ ਸੀ ਸਾਰਾ ਹੀ ਮਾਫ਼ ਕਰਤਾ ਇਸ ਕਰਕੇ ਮੈਨੂੰ ਲੱਗਦੀ ਕਿਸੇ ਭੁਲੇਖੇ 'ਚ ਰਹਿ ਗਈ ਗੱਲ ਕਿਉਂਕਿ ਇਹਨਾਂ ਨੇ ਸਰਕਾਰ ਵੱਲੋਂ ਲਿਸਟਾਂ ਸਾਰੀਆਂ ਭੇਜਤੀਆਂ ਵੀ ਅਸੀਂ ਮਾਫ਼ ਕਰਤਾ ਜਾਂ ਤਾਂ ਇਹ ਗੱਲ ਹੈ ਇੱਕ ਦੂਜੀ ਗੱਲ ਮੈਂ ਯਾਦ ਕਰਾ ਦਿਆਂ ਜਿਹੜੀ ਮੋਦੀ ਸਾਹਿਬ ਨੇ ਵੀ ਯਾਦ ਕਰਾਈ ਹੈ ਕਿ 2009 ਜਦੋਂ 9 ਦਾ ਇਲੈਕਸ਼ਨ ਸੀਗਾ ਤਾਂ ਉਦੋਂ ਕਾਂਗਰਸ ਪਾਰਟੀ ਨੇ ਕਿਹਾ ਸੀ ਕਿ ਸਾਰਾ ਕਰਜ਼ਾ ਮਾਫ਼ ਕਰਾਂਗੇ ਜਿਵੇਂ ਪੰਜਾਬ 'ਚ ਹੁਣ ਕੈਪਟਨ ਸਾਹਿਬ ਨੇ ਕਿਹਾ ਸੀ ਉਦੋਂ 6 ਲੱਖ ਕਰੋੜ ਸੀ ਉਹਦੇ 'ਚੋਂ ਵੀ 60,000 ਹੀ ਕੀਤਾ ਜਿਹਦੇ 'ਚੋਂ ਪੰਜਾਬ ਦੇ ਹਿੱਸੇ ਸ਼ਾਇਦ 6 ਕਰੋੜ ਵੀ ਨਹੀਂ ਸੀ ਆਇਆ ਇੱਕ ਗੱਲ ਹੋ ਗਈ ਦੂਜੀ ਗੱਲ ਜਿਹੜੀ ਇਹ ਕਰਜ਼ਾ ਮਾਫ਼ੀ ਦੀ ਗੱਲ ਜਿਹੜੀ ਹੈ ਉਹ ਸਾਰੇ ਸਰਕਾਰਾਂ ਕਰ ਰਹੀਆਂ ਔਰ ਸੈਂਟਰ ਦੇ ਵਿੱਚ ਜਾ ਕੇ ਅਸੀਂ ਵੀ ਕੀਤੀ ਹੈ ਵਕਤ ਆਉਣ 'ਤੇ ਹੋ ਸਕਦਾ ਕੁਛ ਨਾ ਕੁਛ ਇਹਦਾ ਹੱਲ ਨਿਕਲੂਗਾ ਪਰ ਵੱਡਾ ਹੱਲ ਕੀ ਹੈਗਾ ਕਿ ਸਵਾਮੀਨਾਥਨ ਕਮੇਟੀ ਦੀ ਜਿਹੜੀ ਰਿਪੋਰਟ ਦਾ ਜਿਹੜਾ ਮੁੱਲ ਤੈਅ ਕਰਨ ਦਾ ਜਿਹੜਾ ਭਾਗ ਹੈ ਉਹ ਲਾਗੂ ਕਰਨਾ ਵੱਡਾ ਜਿਹੜਾ ਕਿਸਾਨਾਂ ਦਾ ਫਾਇਦਾ ਉਸ ਚੀਜ਼ ਨਾਲ ਹੋ ਰਿਹਾ
ਅੱਜ ਤੀਕਰ 70-71 ਸਾਲਾਂ ਦੇ ਵਿੱਚ ਕਿਸੇ ਨੇ ਇਹ ਨਹੀਂ ਫਾਰਮੂਲਾ ਤੈਅ ਕੀਤਾ ਸੀ ਕਿ ਫਸਲ ਦਾ ਭਾਅ ਜਿਹੜਾ ਹੈ ਡੇਢ ਗੁਣਾ ਬਣਨਾ ਤਾਂ ਉਹ ਕਿਵੇਂ ਬਣਨਾ? ਹਾਲਾਂਕਿ ਗੱਲ ਤਾਂ ਪੂਰੀ ਸੁਣ ਲਿਆ ਇੱਕ ਤਾਂ ਨਾ ਵਿੱਚੋਂ ਨਾ ਟੋਕਿਆ ਕਰੋ ਜੀ, ਮੇਰੀ ਤੁਹਾਨੂੰ ਹੱਥ ਬੰਨ ਕੇ ਬੇਨਤੀ, ਜੇ ਕੋਈ ਲੜਨ ਭਿੜਨ ਵਾਲੀ ਡਿਬੇਟ ਹੋਵੇ ਉਦੋਂ ਲੜਨ ਭਿੜਨ ਵਾਲਾ ਮਸਲਾ ਨਹੀਂ ਹੈਗਾ। ਜੇ ਤੁਸੀਂ ਬੋਲ ਰਹੇ ਹੋ ਤਾਂ ਮੈਂ ਸਵਾਲ ਤਾਂ ਕਰਦਾ, ਕਿਸਾਨੀ ਜਿੰਨਾ ਚਿਰ ਮੈਂ ਉਹੀ ਗੱਲ ਕਰ ਰਿਹਾ ਸੀ ਨਾ, ਤੁਸੀਂ ਗੱਲ ਵੇਸਟ ਕਰਦੇ ਹੋ ਤੁਹਾਡਾ ਨਾਲੇ ਆਪਣਾ ਮੇਰੀ ਸੰਤੁਸ਼ਟ ਹੋ। ਮੈਂ ਇੱਕੋ ਸਵਾਲ ਕੀਤਾ, ਮੈਂ ਤੁਹਾਡੀ ਗੱਲ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ, ਮੈਂ ਆਪਦੇ ਢੰਗ ਨਾਲ ਗੱਲ ਦਾ ਜਵਾਬ ਪੇਸ਼ ਕਰੂੰਗਾ, ਮੇਰੀ ਬੇਨਤੀ ਸੁਣ ਲਓ, ਕਿਉਂਕਿ ਤੁਹਾਡੀ ਗੱਲ ਨੂੰ ਜਵਾਬ ਮਿਲ ਜੂਗਾ ਕੱਲ ਹੀ ਕਰਦੇ ਹੋ ਤੁਸੀਂ। ਮੈਂ ਇਹ ਬੇਨਤੀ ਕਰਦੇ ਹਾਂ ਕਿ ਜਿਹੜੇ ਫਾਰਮੂਲੇ ਦੇ ਤਹਿਤ ਕੀਤਾ, ਹਾਲਾਂਕਿ ਜ਼ਮੀਨ ਦਾ ਰੈਂਟ ਨਹੀਂ ਮਿਲ ਰਿਹਾ, ਪਰਿਵਾਰ ਦੀ ਲੇਬਰ ਦਾ ਮੁੱਲ ਨਹੀਂ ਮਿਲ ਰਿਹਾ, ਉਹ ਚੀਜ਼ਾਂ ਘੱਟ ਨੇ, ਪਰ ਇੱਕ ਫਾਰਮੂਲਾ ਤੈਅ ਹੋਇਆ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨੀ ਦਾ ਸਾਹ ਹੋਰ 5-10 ਸਾਲਾਂ 'ਚ ਸੌਖਾ ਹੋ ਜਾਊਗਾ, ਜੇ ਸਹੀ ਢੰਗ ਨਾਲ ਇਹ ਵਾਕਈ ਲਾਗੂ ਹੋ ਗਿਆ ਜਿਵੇਂ ਲਾਗੂ ਕੀਤਾ ਗਿਆ। ਇਸ ਕਰਕੇ ਯਕਮੁਕਤ ਜਿਵੇਂ ਕਰਜ਼ਾ ਦੀ ਗੱਲ ਹੈਗੀ ਹੈ, ਇੱਕ ਵਾਰੀ ਨਿਬੇੜਨਾ ਚਾਹੀਦਾ। ਕੈਪਟਨ ਅਮਰਿੰਦਰ ਸਿੰਘ ਨੇ ਬੜਾ ਵੱਡਾ ਝੂਠਾ ਲਾਰਾ ਲਾ ਕੇ ਛੱਡਤਾ, ਵਿੱਚ ਵਿਚਾਲੇ ਛੱਡਤਾ, ਸਾਨੂੰ ਮੋਦੀ ਸਾਹਿਬ ਤੋਂ ਆਸ ਹੈ ਕੁਛ ਨਾ ਕੁਛ ਉਹ ਵੀ ਕਰਨਗੇ, ਕੇਂਦਰ ਨਿਬੇੜੇਗੀ ਜਾਂ ਸੂਬਾ ਸਰਕਾਰ ਨਿਬੇੜੇਗੀ। ਮੈਂ ਤਾਂ ਭਾਵੇਂ ਸਰਕਾਰ ਸੂਬਾ ਰਲ ਜੇ ਨਾਲ ਕੇਂਦਰ ਰਲ ਜੇ, ਦੋਨੇ ਰਲ ਕੇ ਨਿਬੇੜਦੇ ਨੇ, ਇੱਕ ਵਾਰੀ ਕਿਸਾਨੀ ਦਾ ਸਾਥ ਸੌਖਾ ਕਰਨਾ ਚਾਹੀਦਾ, ਉਦੋਂ ਬਾਅਦ ਸਹੀ ਭਾਅ ਸਿੱਧੀ ਮੰਗ ਕਰੋ ਨਾ, ਸਿੱਧੀ ਮੰਗ ਕਰੋ ਨਾ, ਕੇਂਦਰ ਦੇ ਹੱਥ ਵਾਸਾ ਜਾਂ ਸੂਬਾ ਸਰਕਾਰ ਦੇ ਹੱਥ ਵਾਸਾ? ਕੌਣ ਕਹਿ ਰਿਹਾ ਨਹੀਂ ਕਰ ਰਿਹਾ? ਕਿਉਂਕਿ ਧਰਮਸ਼ਾਲਾ ਦੇ ਵਿੱਚ ਮੋਦੀ ਸਾਹਿਬ ਬਿਆਨ ਦਿੰਦੇ ਆ ਕਿ ਕਾਂਗਰਸ ਸਰਕਾਰ ਨੇ ਕੁਝ ਨਹੀਂ ਕੀਤਾ ਪੰਜਾਬ ਦੇ ਵਿੱਚ, ਅੱਜ ਉਹ ਕਹਿੰਦੇ ਪਏ ਕਿ 3400 ਕਰੋੜ ਦਾ ਕਰਜ਼ਾ ਮਾਫ ਕੀਤਾ ਸਿਰਫ, ਹੁਣ ਬਿਆਨਾਂ ਦੇ ਵਿੱਚ ਫਰਕ ਹੈਗਾ? ਨਹੀਂ ਬਰਾੜ ਸਾਹਿਬ, ਨਹੀਂ ਫਰਕ ਹੈਗਾ, ਤੁਸੀਂ ਇੱਕ ਮਿੰਟ ਮੰਗਿਆ ਪਲੀਜ਼ ਇੱਕ ਮਿੰਟ। ਹਾਂਜੀ ਬਰਾੜ ਸਾਹਿਬ ਬੋਲੋ। ਮੇਰੀ ਇਹ ਬੇਨਤੀ ਹੈ ਕਿ ਉਹਨਾਂ ਨੇ ਕਿਹਾ 3400 ਦਾ ਤਾਂ ਖੁਦ ਪ੍ਰਧਾਨ ਲਿਖ ਕੇ ਦੇ ਕੇ ਆਇਆ, ਉਹਦੇ ਚੋਂ ਐਕਚੁਅਲ ਚ ਕਿੰਨਾ ਦਿੱਤਾ ਇਹ ਹਲੇ ਕਾਗਜ਼ ਦੇ? ਨਹੀਂ ਉਹ ਠੀਕ ਹੈ, ਉਹ ਠੀਕ ਹੈ, ਗੱਲ ਤਾਂ ਸੁਣ ਲਿਆ ਕਰੋ ਜੀ, ਪੂਰੀ ਬਰਾੜ ਸਾਹਿਬ ਠੀਕ ਹੈ, ਤੁਸੀਂ ਬੋਲੋ ਜੀ, ਚੰਗਾ ਬੋਲੋ। ਧਰਮਸ਼ਾਲਾ ਦੇ ਵਿੱਚ ਜਿਹੜਾ ਬਿਆਨ ਦਿੱਤਾ ਤੁਸੀਂ ਉਸ ਨੂੰ ਸਪੋਰਟ ਕਰਦੇ ਹੋ ਕਿ ਨਹੀਂ? 90,000 ਕਰੋੜ ਮਾਫੀ ਦੇ ਉੱਤੇ ਜੇ 1500 ਕਰੋੜ ਦਿੱਤਾ ਤਾਂ ਕੀ ਕੀਤਾ? ਕਿਉਂ ਨੀ 90,000 ਕਰੋੜ ਰੁਪਏ ਦੀ ਮਾਫੀ ਦਿੱਤੀ ਜਦੋਂ ਕਿਹਾ ਸੀ ਮੈਂ ਕਰੂੰਗਾ? ਉਹ ਗੱਲ ਦਾ ਜਵਾਬ ਤਾਂ ਆਪਾਂ ਲੈਂਦੇ ਨੀ। ਇਸ ਕਰਕੇ ਮੈਂ ਫਿਰ ਵੀ ਕਹਿਣਾ ਕਿ ਭਾਵੇਂ ਸੂਬਾ ਸਰਕਾਰ ਕੇਂਦਰ ਦੀ ਸਰਕਾਰ ਕੋਲੇ ਜਾਵੇ, ਕੇਂਦਰ ਦੀ ਸਰਕਾਰ ਨੂੰ ਵੀ ਨਰਮਲੀ ਦਿਲੀ ਦਿਖਾ ਕੇ ਕਿਸਾਨਾਂ ਦੀ ਬਾਂਹ ਫੜਨੀ ਚਾਹੀਦੀ ਹੈ ਤਾਂ ਕਿ ਕਿਸਾਨ ਨੂੰ ਕੱਢ ਸਕੀਏ। ਪਰ ਜਿਹੜਾ ਭਾਅ ਜਿਹੜਾ ਉਹ ਜਿਹੜਾ ਹੈਗਾ ਜ਼ਮੀਨ ਦਾ ਰੈਂਟ ਅਤੇ ਲੇਬਰ ਦਾ ਰੈਂਟ ਵਿੱਚ ਪਾ ਕੇ ਫਿਰ ਕਰਨਾ ਚਾਹੀਦਾ। ਇੱਕ ਮੈਂ ਵਿਕਰਮ ਜੀ ਦੀ ਇਹ ਗੱਲ 'ਤੇ ਜ਼ਰੂਰ ਟੀਕਾ ਟਿੱਪਣੀ ਕਰੂੰਗਾ, ਬੇਨਤੀ ਹੈ ਗੋਦਰਾ ਦੇ ਵਿੱਚ ਕੀ ਹੋਇਆ ਕੀ ਨਹੀਂ ਹੋਇਆ ਇਹ ਸਾਰਾ ਦੇਸ਼ ਜਾਣਦਾ, ਪਰ ਜੇ ਮੋਦੀ ਸਾਹਿਬ ਨੇ ਸਿੱਖਾਂ ਦੇ ਪ੍ਰਤੀ ਕੋਈ ਗੱਲ ਕੀਤੀ ਹੈ ਤਾਂ ਜੇ ਕੋਈ ਪਹਿਲਾਂ ਨਾਨਾਵਤੀ ਕਮਿਸ਼ਨ ਵਾਜਪਾਈ ਸਾਹਿਬ ਵੇਲੇ ਬਣਿਆ, ਜੇ ਹੁਣ ਸਿੱਟ ਬਣਾ ਕੇ ਕੋਈ ਸਜ਼ਾ ਦੇ ਨੇੜੇ ਪਹੁੰਚੇ ਤਾਂ ਕਿਰਪਾ ਕਰਕੇ ਉਹ ਚੰਗੀ ਗੱਲ ਕੀਤੀ ਹੈ ਉਹਨੂੰ ਤਾਂ ਚੰਗਾ ਕਹਿਣਾ ਹੀ ਬਣਦਾ ਨਾ। ਆਪਾਂ ਜੇ ਕਹੀਏ ਵੀ ਉਹਦੇ 'ਤੇ ਕਿਉਂ ਨਹੀਂ ਬੋਲਦਾ, ਉਹਦੇ 'ਤੇ ਕਿਉਂ ਨਹੀਂ ਬੋਲਦਾ, ਮੇਰਾ ਖਿਆਲ ਹੈ ਕਿ ਪੰਜਾਬ ਦੀ ਅਤੇ ਸਿੱਖਾਂ ਦੀ ਗੱਲ ਹੋ ਰਹੀ ਹੈ ਉਹਦੇ 'ਤੇ ਬਿਹਤਰ ਹੈਗਾ, ਇਸ ਕਰਕੇ ਕਿਰਪਾ ਕਰਕੇ ਉਸ ਪੋਜ਼ਿਟਿਵਿਟੀ ਨਾਲ ਲੈਣਾ ਚਾਹੀਦਾ। ਤੁਹਾਨੂੰ ਗੁਜਰਾਤ ਦੇ ਕਿਸਾਨਾਂ ਦਾ ਜ਼ਿਕਰ ਤਾਂ ਕਰਨਾ ਚਾਹੀਦਾ ਨਾ, ਉੱਥੇ ਸਿੱਖਾਂ ਦਾ ਜ਼ਿਕਰ ਤਾਂ ਕਰਨਾ ਚਾਹੀਦਾ ਗੁਜਰਾਤ ਦੇ, ਉਹਦਾ ਜ਼ਿਕਰ ਤਾਂ ਕਰਨਾ ਚਾਹੀਦਾ। ਮੈਂ ਪੁੱਛ ਰਿਹਾ ਹਾਂਜੀ, ਅੱਜ ਦੀ ਸਥਿਤੀ ਉੱਥੋਂ ਦੀ ਕਿਸਾਨਾਂ ਦੀ ਕੀ ਹੈ? ਮੈਂ ਲੈ ਕੇ ਨਹੀਂ ਆਇਆ ਨਾ, ਮੈਨੂੰ ਤੁਸੀਂ ਦੱਸਿਆ ਸੀ ਕਿ ਇਹਦੇ 'ਤੇ ਬਹਿਸ ਹੋਈ। ਦਰਵਿੰਦਰ ਵਾਲੀ ਦੇਖੋ, ਸਾਰੇ ਹਿੰਦੁਸਤਾਨ ਦੇ ਅੰਦਰ ਜਿਹੜੀ ਸਥਿਤੀ ਹੈ ਨਾ, ਉਹ ਬਹੁਤ ਮਾੜੀ ਹੈ। ਅਸੀਂ ਹਰ TV ਚੈਨਲ 'ਤੇ ਇਹ ਗੱਲ ਕਰਦੇ ਹਾਂ, ਅੱਜ ਤੁਸੀਂ ਵੀ ਕੁਐਸਚਨ ਚੁੱਕਿਆ ਅਤੇ ਤੁਹਾਡੇ TV 'ਤੇ ਇਹ ਗੱਲ ਕਰਦੇ ਹਾਂ। ਅਸੀਂ ਪੰਜਾਬ ਦੇ ਕਿਸਾਨ ਦੀ ਗੱਲ ਤਾਂ ਕਰਦੇ ਹਾਂ, ਜਿਹੜਾ ਮਹਾਰਾਸ਼ਟਰ ਤੋਂ ਕਿਸਾਨ ਉਹਨਾਂ ਦੇ ਕੈਪੀਟਲ 'ਚ ਬੰਬੇ 'ਚ ਆਇਆ ਉਹਨਾਂ ਦੀ ਕੀ ਸਥਿਤੀ ਹੈ, ਜਿਹੜਾ UP ਤੋਂ ਨੋਇਡਾ 'ਚ ਔਰ ਦਿੱਲੀ ਦੇ ਵਿੱਚ ਆਇਆ ਉਹਨਾਂ ਦੀ ਕੀ ਸਥਿਤੀ ਹੈ, ਜਿਹੜਾ ਗੁਜਰਾਤ ਤੋਂ ਪੰਜਾਬ ਤੋਂ ਗਿਆ ਕਿਸਾਨ ਉਹਨਾਂ ਦੀ ਕੀ ਸਥਿਤੀ ਹੈ? ਡਾਂਗਾ ਹੀ ਮਰ ਗਿਆ ਨਾ, ਹੋਰ ਕਿਸੇ ਨੂੰ ਕੁਛ ਨਹੀਂ ਕੀਤਾ। ਅੱਜ ਤਾਂ ਹੁਣ ਜਿਹੜੀ ਇਹ ਕਹਿੰਦੇ ਨੇ ਲਾਗੂ ਹੋ ਜਾਏਗੀ, 15 ਕੁ ਦਿਨ ਬਾਅਦ ਮੇਰਾ ਖਿਆਲ ਹੈ ਮਹੀਨੇ ਬਾਅਦ ਕੋਡ ਆਫ ਕੰਟੈਕਟ ਲੱਗ ਜਾਣਾ, ਕੀ ਕਰ ਲੈਣਗੇ ਜੀ ਇਹ? 4.5 ਸਾਲ 'ਚ ਇਹਨਾਂ ਨੇ ਕੁਛ ਨਹੀਂ ਕੀਤਾ। ਪ੍ਰਧਾਨ ਮੰਤਰੀ ਜੀ, ਤੁਹਾਡਾ ਭਾਸ਼ਣ ਬਹੁਤ ਅੱਛਾ ਸੀ, ਤੁਹਾਡੀ ਤਾਰੀਫ ਕਰਦੇ ਹੈਗੇ, ਮਗਰ ਦੇਣ ਲੈਣ ਵਾਸਤੇ ਕੁਛ ਨਹੀਂ ਹੈਗਾ, ਚਾਹੇ ਉਹ ਨੌਜਵਾਨੀ ਹੋਵੇ ਚਾਹੇ ਉਹ ਕਿਸਾਨ ਹੋਵੇ। ਤੁਹਾਡੇ ਤੇ ਕਹਤਾ ਤੁਸੀਂ ਕੇਂਦਰੀ ਯੋਜਨਾਵਾਂ ਨੂੰ ਅੱਗੇ ਨਹੀਂ ਦੇਖੋ, ਅਸੀਂ ਬਿਲਕੁਲ ਨਿਰਾਧਾਰ ਗੱਲਾਂ ਨੇ, ਬਿਲਕੁਲ ਨਿਰਾਧਾਰ ਗੱਲ ਨਹੀਂ। ਮੋਦੀ ਸਾਹਿਬ ਸਾਰੀ ਨਿਰਾਧਾਰ ਗੱਲਾਂ ਕਰਦੇ ਆ, ਮੈਂ ਕਹਿ ਰਿਹਾ ਤੁਹਾਨੂੰ, ਅੱਜ ਭਾਰਤ ਦੇ ਪ੍ਰਧਾਨ ਮੰਤਰੀ ਆ ਉਹ, ਜੋ ਇਹ ਗੱਲ ਕਹਿ ਰਹੇ ਰਫਤਾਰ ਢਿੱਲੀ ਆ ਸੂਬੇ ਦੇ ਵਿੱਚ, ਤੇ ਤੁਸੀਂ ਜ਼ਿੰਮੇਵਾਰੀ ਕਿਉਂ ਨਹੀਂ ਲੈ ਰਹੇ? ਉਹਨਾਂ ਨੇ ਤੁਹਾਨੂੰ ਪੋਲਾਈਟਲੀ ਅਪੀਲ ਵੀ ਕੀਤੀ ਹੈ। ਮੈਂ ਮਾਨਯੋਗ ਤੁਹਾਨੂੰ ਵੀ ਇਹ ਗੱਲ ਕੇ ਅਪੀਲ ਕਰ ਰਿਹਾ, ਤੁਹਾਨੂੰ ਵੀ ਇਹ ਗੱਲ ਕਰ ਰਿਹਾ। ਉਹ ਕਹਿੰਦੇ ਨੇ 2 ਏਕੜ ਕੇ ਲੀਏ ਹਮੇ ਬਹੁਤ ਜ਼ਿਆਦਾ ਤਕਨੀਕੀ ਚਾਹੀਏ, ਤਕਨੀਕੀ ਕੈਸੇ ਮਿਲੇਗੀ 2 ਏਕੜ ਵਾਲਾ, ਉਹ ਤਾਂ ਰੱਖ ਹੀ ਨਹੀਂ ਸਕਦਾ ਟਰੈਕਟਰ, ਉਹ ਤਾਂ ਇੰਜਣ ਹੀ ਨਹੀਂ ਰੱਖ ਸਕਦਾ ਵਿਚਾਰਾ ਉਹਦੇ ਉੱਤੇ, ਤੁਸੀਂ ਇਹ ਦੱਸੋ। ਉਹ ਕਹਿੰਦੇ ਜੀ 5 ਏਕੜ ਵਾਲੇ ਨੂੰ ਆਹ ਮਿਲਣਾ ਚਾਹੀਦਾ, ਗਰੀਬ ਆਦਮੀ ਨੂੰ ਆਹ ਮਿਲਣਾ ਚਾਹੀਦਾ, ਸਾਡਾ ਵਿਗਿਆਨ ਬੜਾ ਅੱਗੇ ਜਾਣਾ ਚਾਹੀਦਾ। ਜਾਏਗਾ ਕਾਹਦੇ ਨਾਲ? ਪੈਸੇ ਨਾਲ, ਤੇ ਪੈਸਾ ਤੁਸੀਂ ਦੇ ਨਹੀਂ ਰਹੇ, ਸਿੱਧੀ ਸਿੱਧੀ ਜੀ ਗੱਲ ਤੁਸੀਂ ਗਰੀਬਾਂ ਨੂੰ ਸਰ, ਇਹ ਤਾਂ ਮਤਲਬ ਤੁਸੀਂ ਜਿਹੜਾ ਵਾਅਦਾ ਕੀਤਾ ਸੀਗਾ ਉਹ ਤੁਹਾਡੇ ਤੋਂ ਪੂਰਾ ਨਹੀਂ ਹੋ ਪਾ ਰਿਹਾ। ਨਹੀਂ ਨਹੀਂ ਮੇਰੀ ਇੱਕ ਮਿੰਟ, ਇਹ ਤਾਂ ਮੋਦੀ ਸਾਹਿਬ ਸਹੀ ਕਹਿ ਰਹੇ ਨਾ? ਨਹੀਂ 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 ਦੇਖੋ ਮੇਰੀ ਗੱਲ ਸੁਣੋ, ਜੇ ਤੁਸੀਂ ਜਿਹੜੇ ਆਪ
ਵੀ ਕਾਂਗਰਸ ਵਾਲੇ ਮੇਰੇ ਵੀਰ ਕਹਿ ਰਹੇ ਨੇ ਸਾਡੀ ਸਰਕਾਰ ਨੇ ਇੱਦਾਂ ਕੀਤਾ ਇੱਦਾਂ ਕੀਤਾ, ਇਹ ਸਾਰੇ ਲੋਕ ਜਾਣਦੇ ਨੇ, ਪੰਜਾਬ ਦੇ ਖਾਸ ਕਰਕੇ ਜਾਣਦੇ ਨੇ, ਹਿੰਦੁਸਤਾਨ ਦੇ ਵਿੱਚ ਸਾਰੇ ਲੋਕ ਜਾਣਦੇ ਨੇ, ਕਾਂਗਰਸ ਜਦੋਂ ਸੱਤਾ 'ਚ ਆਈ ਕਿਸ ਤਰ੍ਹਾਂ ਨਾਲ ਵਾਅਦੇ ਕਰਕੇ ਆਈ, ਕਿਸ ਤਰ੍ਹਾਂ ਕੈਪਟਨ ਸਾਹਿਬ ਨੇ ਲੋਕਾਂ ਦੇ ਸਾਹਮਣੇ ਪ੍ਰੈਸ ਦੇ ਸਾਹਮਣੇ ਜਾ ਕੇ ਕਿਹਾ ਵੀ ਹਰ ਤਰ੍ਹਾਂ ਦਾ ਕਰਜ਼ਾ ਮਾਫ਼ ਕਰਾਂਗੇ, ਹੁਣ 3400 ਕਰੋੜ ਜਿਹੜਾ ਮਾਨਯੋਗ ਮੋਦੀ ਜੀ ਨੇ ਕਿਹਾ, ਮੈਂ ਉਸ ਗੱਲ ਨੂੰ ਅੱਗੇ ਲਿਜਾਣਾ ਚਾਹੁੰਦਾ ਥੋੜਾ ਜਿਹਾ, ਪਰ ਤੁਸੀਂ ਜਿਹੜੀਆਂ ਲਿਸਟਾਂ ਬਣਾ ਕੇ ਪਿੰਡਾਂ ਚ ਭੇਜੀਆਂ, ਮੈਂ ਆਪਣੇ ਪਿੰਡ ਦੀ ਗੱਲ ਕਰਾਂ, ਮੁਕਤਸਰ ਜ਼ਿਲ੍ਹੇ ਦਾ ਪਿੰਡ ਭੰਗੇ ਵਾਲਾ, ਨੋਟ ਕਰ ਲਓ ਗੱਲ, ਮੈਂ DRO ਸਾਹਿਬ ਕੋਲੇ ਵੀ ਗਿਆ, ADC ਸਾਹਿਬ ਕੋਲੇ ਗਿਆ, DC ਕੋਲੇ ਗਿਆ, ਮੇਰੇ ਪਿੰਡ ਦੇ ਨਗਰ ਦੇ 218 ਲੋਕਾਂ ਦੇ ਉਹਨਾਂ ਨੇ ਲਿਸਟ ਬਣਾ ਕੇ ਭੇਜ ਦਿੱਤੀ, ਸਰਪੰਚੀ ਇਲੈਕਸ਼ਨ ਨੂੰ ਲੈ ਕੇ, ਬਲਾਕ ਸੰਮਤੀ ਇਲੈਕਸ਼ਨ ਨੂੰ ਲੈ ਕੇ, ਪਰ 2 ਬੰਦਿਆਂ ਤੋਂ ਇਲਾਵਾ ਕਿਸੇ ਨੂੰ ਚੈੱਕ 2 ਲੱਖ ਦਾ ਨਹੀਂ ਮਿਲਿਆ, ਇਹ ਮੈਂ ਗਰੰਟੀ ਨਾਲ ਕਹਿੰਦਾ। ਬਰਾੜ ਸਾਹਿਬ ਨੇ ਵੀ ਕਿਹਾ ਸੀ 2009 ਚ ਕਾਂਗਰਸ ਹਾਲਾਂਕਿ ਹੋ ਸਕਦਾ ਉਹ ਗੱਲ ਕਹਿਣਾ ਚਾਹ ਰਹੇ ਹੋਣ, ਉਹ ਇੱਕ ਗੱਲ ਇਹ ਤਾਂ ਕਹਿਣਾ ਚਾਹ ਰਹੇ ਹੈ ਨਾ ਵੀ ਕਿਸਾਨੀ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ, 2022 ਉਹਨਾਂ ਨੇ ਕਿਹਾ ਕਿ ਆਮਦਨ ਦੁੱਗਣੀ ਕਰਨ ਦਾ ਟੀਚਾ ਸੀ, ਮਿੱਥੇ ਆਇਆ, ਅਸੀਂ ਕਰਕੇ ਰਵਾਂਗੇ, ਇਹਦਾ ਮਤਲਬ ਕੀ ਹੈ? ਇਹਦੇ 2-3 ਪੱਖ ਨੇ। ਪਹਿਲੀ ਗੱਲ ਤਾਂ ਜਿਹੜੀ ਆਮਦਨ ਦੁੱਗਣੀ ਕਰਨ ਦਾ ਰੌਲਾ ਹੈ, ਭਾਰਤ ਸਰਕਾਰ ਦੇ ਆਪਦੇ ਆਰਥਿਕ ਸਰਵੇਖਣ 2016-17 ਅਨੁਸਾਰ 17 ਸੂਬਿਆਂ ਦੀ 17 ਸੂਬਿਆਂ ਦੀ ਜਿਹੜੀ ਹੈਗੀ ਇੱਕ ਫੈਮਿਲੀ ਦੀ ਆਮਦਨ 20,000 ਹੈ ਇੱਕ ਸਾਲ ਦੀ, 2,000 ਰੁਪਏ ਮਹੀਨੇ ਤੋਂ ਘੱਟ ਹੈ। ਜੇ ਦੁੱਗਣੀ ਹੋ ਵੀ ਜਾਵੇ ਤਾਂ 4,000 ਹੋਜੂ, ਜੇ 5 ਜੀਆਂ ਦਾ ਪਰਿਵਾਰ ਹੋਵੇ 800 ਰੁਪਇਆ ਮਿਲੂਗਾ, 800 'ਚ ਕੀ ਕਰੂਗਾ? ਅਤੇ ਦੂਜੀ ਗੱਲ ਹੈ ਕਿ ਕਿਵੇਂ ਦੁੱਗਣੀ ਹੋਊਗੀ, ਕੀ ਪ੍ਰੋਡਕਸ਼ਨ ਇੰਨੀ ਤੇਜ਼ੀ ਨਾਲ ਵੱਧ ਰਹੀ ਹੈ, ਕੀਮਤਾਂ ਇੰਨੀ ਤੇਜ਼ੀ ਨਾਲ ਵੱਧ ਰਹੀਆਂ ਨੇ? ਅਤੇ ਜਿਹੜੀ ਗੱਲ ਇਹ ਲੋਨ ਵੇਵਰ ਬਾਰੇ ਮੋਦੀ ਹੁਣਾਂ ਨੇ ਤੁਸੀਂ ਦੱਸਿਆ, ਮੋਦੀ ਹੁਣਾਂ ਸੁਣਾਇਆ ਸਾਨੂੰ, ਉਹਨਾਂ ਨੇ ਕਿਹਾ 10,000 ਕਰੋੜ ਦਾ ਵਾਅਦਾ ਕੀਤਾ ਸੀ, ਉਹ ਤਾਂ ਬਹੁਤ ਘਟਾ ਕੇ ਦੱਸ ਗਏ, ਇਹਦਾ ਇਹਦਾ ਆਪਦਾ ਰੌਲਾ ਹੈਗਾ ਜਿਹੜਾ ਸਿਆਸੀ ਰੌਲਾ। ਨਹੀਂ ਮੈਂ ਉਹਨਾਂ ਜੀ ਉੱਥੇ ਇਹਨਾਂ ਨੇ ਬਾਅਦ ਦੇ ਵਿੱਚ ਵਾਅਦਾ ਕੀਤਾ ਸੀ ਅਸੈਂਬਲੀ ਜਾ ਕੇ ਵੀ ਅਸੀਂ ਇਹ ਕਰਾਂਗੇ, ਪਹਿਲਾ ਵਾਅਦਾ ਤਾਂ ਪੂਰੇ ਲੋਨ ਵੇਵਰ ਦਾ ਸੀ ਜਿਹੜਾ 1,00,000 ਕਰੋੜ ਦੇ ਨਜ਼ਦੀਕ ਹੈਗਾ, ਪਰ ਜਿਹੜਾ ਕੀਤਾ ਜਿਹੜੇ ਇਹਦੇ ਫਿਗਰ ਦਿੰਦੇ ਉਹ ਹੈਗੇ 3,595 ਕਰੋੜ ਦੀਆਂ, 3,600 ਕਰੋੜ ਦੀਆਂ ਮੰਨ ਲਓ, ਉਹ ਤਾਂ ਕਿੰਤੂ ਪਰੰਤੂ ਛੱਡ ਦਈਏ ਕਿ ਵੀ ਕਿੰਨਾ ਹੋਇਆ, ਉਹਦੀਆਂ ਕਿੰਨੀਆਂ ਪ੍ਰੋਬਲਮ ਉਹ ਕੈਕ ਕਰਦੀ ਰਹੂਗੀ। ਰੌਲਾ ਹੈ ਕਿ ਤਕਰੀਬਨ 3-4% ਦੇ ਨਜ਼ਦੀਕ ਲੋਨ ਵੇਵਰ ਹੈ ਜਿਹੜਾ ਹੈਗਾ ਉਹ ਪੂਰਾ ਨਹੀਂ ਹੋਇਆ। ਅਤੇ ਬਾਕੀ ਮੋਦੀ ਉਹਨਾਂ ਦੀ ਗੱਲ ਜਿਹੜੇ ਹੁਣ ਦੇ ਹਾਕਮ ਨੇ, ਗੱਲ ਇਹ ਹੈ ਕਿ ਇੱਕ ਤਾਂ ਸਵਾਮੀਨਾਥਨ ਕਮਿਸ਼ਨ ਦੀ ਜਦੋਂ ਇਹਨਾਂ ਨੇ ਇਲੈਕਸ਼ਨ ਲੜੀ ਸੀ ਜਦ ਕਮਿਟਮੈਂਟ ਕੀਤਾ ਸੀ ਕਿ ਅਸੀਂ ਇਹਨੂੰ ਇੰਪਲੀਮੈਂਟ ਕਰਾਂਗੇ, ਸੁਪਰੀਮ ਕੋਰਟ 'ਚ ਐਫੀਡੈਵਿਟ ਦੇ ਕੇ ਉਦੋਂ ਭੱਜ ਗਏ। ਜਿਹੜਾ ਕੁਛ ਹੁਣ ਕੀਤਾ ਹੈਗਾ ਜਿਵੇਂ ਬਰਾੜ ਹੁਣੀ ਕਹਿ ਰਹੇ ਸੀ ਉਹ ਪਾਰਸ਼ੀਅਲ ਹੈਗਾ, ਜਿਹੜੀ ਕੀਮਤ ਦੀ ਗੱਲ ਕਰਦੇ ਨੇ ਉਹ ਹੈ C2+FL, ਜਦੋਂ ਕਿ ਸਵਾਮੀਨਾਥਨ ਦੀ ਰਿਕਮੈਂਡੇਸ਼ਨ C2 ਹੈ, ਪਰ ਉਹਦੀਆਂ ਵੀ ਸਮੱਸਿਆਵਾਂ ਨੇ। ਪੰਜਾਬ ਹਾਈ ਕੋਸਟ ਆਫ ਪ੍ਰੋਡਕਸ਼ਨ ਏਰੀਆ, ਜਿੰਨੀਆਂ ਗੱਲਾਂ ਉਹਨਾਂ ਨੇ ਦੱਸੀਆਂ ਨੇ ਉਸ ਤੋਂ ਬਿਨਾਂ ਹਾਈ ਕੋਸਟ ਆਫ ਪ੍ਰੋਡਕਸ਼ਨ ਨੂੰ ਅਸੀਂ ਕਿਵੇਂ ਕੰਪੈਨਸੇਟ ਕਰਾਂਗੇ, ਉਹ ਸਾਰੀਆਂ ਗੱਲਾਂ ਮਿਸਿੰਗ ਨੇ। ਇਸ ਲਈ ਜਿਹੜਾ ਕਿਸਾਨੀ ਦਾ ਦਰਦ ਹੈ ਨਾ ਤਾਂ ਉਹਨਾਂ ਨੂੰ ਸੀ ਨਾ ਇਹਨਾਂ ਨੂੰ ਹੈ, ਇਹ ਤਾਂ ਲੰਬੇ ਟਾਈਮ ਤੋਂ ਕਿਸਾਨੀ ਨੂੰ ਦੜਿਆ ਜਾ ਰਿਹਾ। ਜੇ ਭਾਰਤ ਸਰਕਾਰ ਦੇ ਅੰਕੜੇ ਦੇਖਾਂ, ਇਹ 90 ਲੱਖ ਕਿਸਾਨ ਪਿਛਲੇ 1 ਦਹਾਕੇ 'ਚ ਇਹ ਦੇਸ਼ ਦੇ ਲੈਵਲ 'ਤੇ ਕੱਢਿਆ ਗਿਆ। ਪੰਜਾਬ 'ਚ 12% ਕਿਸਾਨ ਅਤੇ 21% ਖੇਤ ਮਜ਼ਦੂਰ ਇੱਥੋਂ ਬਾਹਰ ਕੱਢੇ ਗਏ। ਸੋ ਹਮਦਰਦੀ ਸਾਡੇ ਹਾਕਮਾਂ ਨੂੰ ਕਿਸਾਨਾਂ ਦੀ। ਇੱਕ ਉਹਨਾਂ ਨੇ ਸਿੰਚਾਈ ਦੀ ਗੱਲ ਕੀਤੀ ਹੈ, ਸ਼ਾਹਪੁਰ ਕੰਢੀ ਪ੍ਰੋਜੈਕਟ ਦੀ ਗੱਲ ਕੀਤੀ ਹੈ, ਉਹਦੇ ਨਾਲ ਸਿੰਚਾਈ ਦਾ ਜਿਹੜਾ ਮਾਮਲਾ ਸੁਧਰੇਗਾ। ਉਹਨਾਂ ਨੇ ਗੱਲ ਇਹ ਵੀ ਕੀਤੀ ਹੈਗੀ ਹੈ ਕਿ ਰਾਵੀ ਦਾ ਜਿਹੜਾ ਪਾਣੀ ਹੈਗਾ ਸੀ ਅਸੀਂ ਉਹਨੂੰ ਸੰਭਾਲਿਆ, ਪਾਕਿਸਤਾਨ ਵੱਲ ਜਿਹੜਾ ਜਾ ਰਿਹਾ ਸੀਗਾ ਉਹਦਾ ਪ੍ਰੋਜੈਕਟ ਪੂਰਾ ਹੋਜੂਗਾ ਥੋੜ੍ਹੇ ਸਾਲਾਂ ਦੇ ਵਿੱਚ। ਸਵਾਲ ਇਹ ਹੈਗਾ ਉਹ ਪਾਕਿਸਤਾਨ ਦੇ ਪਾਣੀ ਦਾ ਜ਼ਿਕਰ ਕਰਦੇ ਪਏ ਆ, ਇਸ ਵੇਲੇ ਦਾ ਜ਼ਿਕਰ ਕਿਉਂ ਨਹੀਂ ਕਰਦੇ? ਬਿਲਕੁਲ ਠੀਕ ਹੈ, ਪਹਿਲੀ ਗੱਲ ਤਾਂ ਇਹ ਹੈ ਕਿ ਪੰਜਾਬ ਦੀ ਜਿੰਨੀ ਵੱਡੀ ਕੰਟਰੀਬਿਊਸ਼ਨ ਹੈ ਇਹ ਸਾਡਾ ਪਾਣੀ ਇੱਥੋਂ ਲਿਆ ਜਾ ਰਿਹਾ, ਅਤੇ ਪਾਣੀ ਲੈਣ 'ਚ ਰਿਪੇਰੀਅਨ ਪ੍ਰਿੰਸੀਪਲ ਨੂੰ ਇਗਨੋਰ ਕੀਤਾ ਜਾ ਰਿਹਾ ਹੈ ਨਾ, ਉਹ 'ਚ SYL ਆਵੇ ਜਾਂ ਸਾਡੇ ਪਾਣੀ ਦਾ ਰੌਲਾ ਆਵੇ। ਫਿਰ ਦੂਜੀ ਗੱਲ ਹੈ ਮੋਦੀ ਸਾਹਿਬ ਦਾ ਜ਼ਿਕਰ, ਮੇਰਾ ਸਟ੍ਰੇਟ ਸਵਾਲ ਹੈ, ਦੇਖੋ ਇਹ ਮੋਦੀ ਵਾਲੇ ਦੱਸਣਗੇ, ਮੈਂ ਤਾਂ ਤੁਹਾਨੂੰ ਇਹ ਦੱਸਦਾ ਕਿ ਜਿਹੜਾ ਸਾਡੇ 'ਤੇ ਪੈਡੀ ਦੀ ਫਸਲ ਇੰਪੋਜ਼ ਕੀਤੀ ਗਈ ਹੈ, ਜਦੋਂ ਤੁਸੀਂ ਫੂਡ ਗ੍ਰੇਨ ਇੰਪੋਰਟ ਕਰ ਰਹੇ ਸੀ ਉਸ ਮੌਕੇ ਕਣਕ 'ਚ ਅਸੀਂ ਮਤਲਬ ਮਾਰ ਕੇ ਮਾਰੇ ਪੰਜਾਬ ਨੇ, ਵੀ MSP ਦੇ ਥਰੂ ਸਾਡੇ ਇੰਪੋਜ਼ ਕਰਦੇ, ਸਾਡਾ ਤਾਂ ਪਾਣੀ ਵੀ ਉੱਥੋਂ ਖਿੱਚਿਆ ਜਾ ਰਿਹਾ ਅਤੇ ਸਾਡਾ ਪਾਣੀ ਧੱਕੇ ਨਾਲ ਦੂਜਿਆਂ ਨੂੰ ਦਿੱਤਾ ਜਾ ਰਿਹਾ। ਇਸ ਲਈ ਜਿਹੜੀ ਤੁਸੀਂ ਸ਼ਾਹਪੁਰ ਕੰਡੀ ਦੀ ਗੱਲ ਕਰਦੇ ਹੋ, ਦੇਸ਼ ਦੇ ਸਾਰੇ ਹਾਕਮਾਂ ਨੇ 1947 ਤੋਂ ਹੁਣ ਲੈ ਕੇ
जोर ला के दावे तो वादे बहुत किए हैं, पर हाले भी 45% लैंड है जिन्होंने इरीगेशन अश्योर्ड हैगी, 55% तो हाले भी कुदरत निर्भर है। सो ये वादे दावे वादे दावे इसलिए चाहे ग्राउंड देखो कि नहीं दिख रहा। एक छोटा ब्रेक लेने ब्रेक तो वापस आवे। सवाल यह भी हो गया कि पाकिस्तान के नाल लगती सरहद से प्रधानमंत्री मोदी खड़े सके, तो पाकिस्तान बारे भारत के प्रधानमंत्री की पॉलिसी के कोई फर्क तो नहीं पैदा जा रहा है। सवाल यह बड़ा महत्वपूर्ण है क्योंकि पाकिस्तान की पॉलिसी है जी, पाकिस्तान बारे भारत की पॉलिसी हैगी है बड़ी क्लीयर रही हैगी है, पर हूँ इस मिशन 2019 के आगाज मौके पाकिस्तान का जिक्र है जरा भारत के प्रधानमंत्री मोदी किहड़े लफ्ज़ां विच कर रहे हैगे है। सवाल बड़ा महत्वपूर्ण है, विक्रम जी को आके पूछांगे ब्रेक तो बाद। सवाल असी को पूछ रहे हैं, सवाल असी यह पूछ रहे हैं पंजाब च मिशन 2019 का आगाज करना है मोदी ने पंजाब के किहड़े मुद्दे चुके। विक्रमजीत सिंह सवाल असं यह पूछ रहे हैं, पर इस सवाल के नाल पाकिस्तान का सवाल पूछना लाजमी है। पाकिस्तान बारे भारत की पॉलिसी है जी बड़ी क्लीयर रही हैगी, पर जो अज करतारपुर लांघे का जिक्र हो रहा है पाकिस्तान बारे भारत के प्रधानमंत्री नरेंद्र मोदी का वो रूप देखने नहीं मिले, पॉलिसी के चेंजस है ज सिर्फ धरती का फर्क सगा। कांग्रेस के कैप्टन अमरिंदर सिंह जी है वो करतारपुर देखते हैं ISI गेम प्लैन कि एक पाकिस्तानी आर्मी और ISI का गेम प्लैन है पंजाब को डिस्टेबलाइज करने लिए। सो की कैप्टन अमरिंदर जी ने यह नहीं पता कि प्रधानमंत्री मोदी जी ने तो ISI गेम प्लैन हुणे तक दस्या नहीं है, पर कैप्टन अमरिंदर जी ने बड़ा क्लीयरली दस रहा है। सो इन दे विच एक बड़ी अनयूजुअल जी एक सीधे तौर पर जो गल कह भी गए कि सिद्धू का भी उन्होंने एक बड़ा इनडायरेक्टली हिंट किया कि बगैर उन्होंने पुछे चले गए एंड ऑल दैट। आई थिंक मोदी जी की जिहड़ी पाकिस्तान पॉलिसी हैज़ बीन बेसिकली अ कॉन्ट्रडिक्टरी पॉलिसी है, इनकंसिस्टेंट पॉलिसी। कभी वो नवाज शरीफ में जाके जफ्फी मार लेंगे, अनइनवाइटेड पहुंच जाते हैं। नहीं विक्रम जी, मेरा सवाल इस करके सीगा, जो गुरदासपुर जिथे तुसी खड़े हो गुंडागर्द, कोई दूरी तो जम्मू कश्मीर है, कोई दूरी तो पाकिस्तान है, तो उत्थे जो आर्टिकल 370 का जिक्र हुंदा सीगा इस तो पहला, वो जिक्र भी मनफी सीगा, पाकिस्तान का जिक्र वो भी मनफी सीगा, फर्क की सीगा, जमीन का फर्क नहीं चक्कर? नहीं, फर्क इज जियोपोलिटिकल। इट इज नॉट, इट इज़ नथिंग टू डू रैली विद द जमीन, इट इज़ जियो पोलिटिकल। तुम देखो मोदी जी की अजकल पाकिस्तान के अटैक्स घट हो गए ने, चुप हो गए ने ज़्यादा, क्योंकि जियो पोलिटिकली पाकिस्तान और वह नेबरहुड इंडिया के ग्राफ के पिछों निकल रहा। चाइना इज़ अ वेरी बिग प्लेयर इन दिस रीजन, चाइना का प्रेसर बहुत है इंडिया से कि तुम पाकिस्तान नाल अपने फेंसिस मेंड करो और रीजनल पीस एंड स्टेबिलिटी लेके आओ, क्योंकि पाकिस्तान चाइना के जो इकोनॉमिक कोरिडोर ने थ्रू अफगानिस्तान एंड पाकिस्तान आर डिपेंडेंट अपॉन इंडिया एंड पाकिस्तान पीस। सैकेंडली जी अफगानिस्तान पर डिवेलपमेंट्स हो रही ने, जो रीजनल प्लेयर्स ने ईरान, रशिया, अफगानिस्तान, पाकिस्तान एंड चाइना, वो अमेरिका नू ऑलमोस्ट बाहर कढ़ता उन्होंने, और इंडिया अमेरिका नाल अलाइनमेंट करके इंडिया की उत्थे अफगानिस्तान विच जियोपोलिटिकली बहुत ही वीकेंड पोजिशन हो गई है। सो अगर अज मोदी जी पाकिस्तान के खिलाफ गर्जन लग जाते हैं, ये एडवर्स इंप्लीकेशन पता की ने, ये एडवर्स ये ने कि चाइना और पाकिस्तान अगर LOC और LSC ते एग्रेशन करन लग जाते हैं, तो मोदी जी नू डोमेस्टिकली ए पोलिटिकली उन्हां दे प्रोस्पेक्ट्स वीकन हो जाते हैं लोकसभा इलेक्शन लिए। बाकी रैलियां भी यह मोदी साहब देखने की उम्मीद है? मैं लगता मोदी साहब मॉडरेशन से आ गए ने, हर चीज़ मॉडरेट गल करने की कोशिश कर रहे। ठीक है, चंजी बराड़ जो गल उ घट गिनती का जिक्र हो रहा है, सिखा का वार बार जिक्र किया जा रहा है, तुम्हें भी यह जिक्र किया उन्होंने को जाके, तुम्हें उम्मीद जापती है कि हम घट गिनती केंद्र सरकार है जी वो अगे नो बदल रही हैगी है? देखो मेरा तो ख्याल है कि कई बार कोई इंसीडेंट कई होए है निंदन योग है, नहीं होने चाहिए, कितने भी नहीं होने चाहिए, भावें किसी की भी सरकार हो, जरूर वक्त के हिसाब न जिमें विक्रम जी ने भी जिक्र किया कि वो अपने आप को बदल की कोशिश कर रहे, तो जरूर जे कोई कितने कोई गलती हुई है तो सुधारण की हरेक बंदा कोशिश करता, वो भी कर रहे हो। मैं एक बेनती कर दिया, बाली साहब ने बड़ा महाराष्ट्र के मध्य प्रदेश के बड़े किसानों का सारे का बड़ा जिक्र किया, मेरा एक सवाल हैगा बाली साहब न कि 55 साल इस देश दे विच राज कीता है तुसी, ते जे किसानां दी इन्नी माड़ी हालत हुई है तो ये 55 सालों के क्यों नहीं चंगी पॉलिसियां बन सकियां, क्यों नहीं इस तरह के हालात पैदा हो सके कि किसान की हालत जी है जां देशवासियों की हालत जी दुर्दशा वालों जाती हुई ना। एक दूजा मेरा सवाल है कि जाखड़ साहब पलंदा जिहड़ा चक्की फिरदे सी उत्थे झूठता, उहदे नाल इन्हां ने सारी सरकार एक गल ते लगी हुई है कि असीं 2 लाख रुपए हरेक किसान का माफ़ किया, 4,14,285 का अंकड़ा जिहड़ा सी वो आप दिता है,
ਹੁਣ ਇਹ ਕਿਹੜਾ ਕੈਲਕੂਲੇਸ਼ਨ ਹੈਗੀ ਹੈ ਜਿਹਦੇ ਨਾਲ ਬਣਨਾ ਤਾਂ ਚਾਹੀਦਾ ਸੀ ਉਹ ਵੀ 8-9 ਹਜ਼ਾਰ ਕਰੋੜ ਅਤੇ ਇਹ ਫਿਰ ਕਹਿੰਦੇ ਵੀ ਸਾਡਾ 3400 ਚ ਹੀ ਸਰ ਗਿਆ ਇਸ ਕਰਕੇ ਸਾਬੋਂ ਬੇਸਾਬ ਸਰਕਾਰ ਦਾ ਕੰਮ ਹੈਗਾ ਜੋ ਸਾਡੀ ਇਨਫੋਰਮੇਸ਼ਨ ਹੈ ਕਿਉਂਕਿ ਆਰਟੀਆਈ ਦੇ ਤਹਿਤ ਇਹਨਾਂ ਨੇ ਦਿੱਤੀ ਨਹੀਂ ਇਨਫੋਰਮੇਸ਼ਨ ਕੁੱਲ 1400-1500 ਕਰੋੜ ਰੁਪਏ ਵਾਲੇ ਡਿਸਬਰਸ ਕੀਤਾ ਬਾਕੀ ਕਿਸੇ ਨੂੰ ਡਿਸਬਰਸ ਨਹੀਂ ਕੀਤਾ ਇੱਕ ਤੁਹਾਡੇ ਤੇ ਇਲਜ਼ਾਮ ਵੀ ਹੈਗਾ ਕਿ ਜੋ MSP ਤੈਅ ਕੀਤੀ ਗਈ ਹੈ ਮੈਂ ਖਾਸ ਤੌਰ 'ਤੇ ਮੱਕੀ ਦਾ ਜ਼ਿਕਰ ਕਰੂੰਗਾ ਤੁਹਾਡੇ ਵਿਰੋਧੀ ਪਾਰਟੀਆਂ ਤੁਹਾਡੇ ਤੋਂ ਸਵਾਲ ਚੁੱਕਦੀਆਂ ਮੱਕੀ ਦੀ ਜੋ MSP ਨਿਰਧਾਰਤ ਕੀਤੀ ਗਈ ਹੈ ਤੁਸੀਂ ਉਸ ਮੁੱਲ 'ਤੇ ਮੱਕੀ ਨੂੰ ਚੁਕਾ ਨਹੀਂ ਸਕੇਗੇ ਚਲੋ ਹੁਣ ਇਹ ਕਹਿ ਰਹੇ ਨੇ ਵਿਰੋਧੀ ਪਾਰਟੀ ਇਹ ਅਸੀਂ ਉਸ ਗੱਲ ਨੂੰ ਮੰਨ ਲੈਂਦੇ ਸਾਨੂੰ ਕੋਈ ਐਸੀ ਕੋਈ ਗੱਲ ਨਹੀਂ ਹੈਗੀ ਸਰਕਾਰ ਜਿਹੜੀ ਆਪਣੇ ਹਿਸਾਬ ਨਾਲ ਜੋ ਸਰਕਾਰ ਨੇ ਕਿਹਾ ਹੈਗਾ ਉਹ ਸਰਕਾਰ ਕਰ ਰਹੀ ਹੈਗੀ ਹੈ ਹੁਣ ਇਹਨਾਂ ਦਾ ਅੰਕੜਾ ਜਿਹੜਾ ਹੈਗਾ ਵੀ ਉਹ ਜੀ 1500 ਕਰੋੜ ਰੁਪਏ ਕੀਤਾ ਜੀ 3400 ਕਰੋੜ ਰੁਪਈਆ ਨਹੀਂ ਕੀਤਾ ਸਾਰੇ ਮੀਡੀਆ ਨੇ ਦਿਖਾਇਆ ਮੇਰੇ ਭਾਈਜਾਨ ਛੋਟੇ BJP ਵਾਲੇ ਕਹਿ ਰਹੇ ਸਨ ਕਿ ਨਹੀਂ ਜੀ ਉਹ ਤਾਂ 2 ਲੱਖ ਰੁਪਈਆ ਕਿਸੇ ਨੂੰ ਜਿਹਦਾ 2 ਲੱਖ ਸੀ ਉਹ ਮੀਡੀਆ ਨੇ ਦਿਖਾਇਆ ਤੁਹਾਡੀਆਂ ਜਾ ਕੇ ਵੈਨਾਂ ਉੱਥੇ ਖੜੀਆਂ ਨੇ ਇਹਨੇ ਲਾਈਵ ਦਿਖਾਇਆ ਉਹਨਾਂ ਨੇ ਜਿਹੜਾ ਦਿੱਤਾ ਹੈਗਾ ਲੋਕਾਂ ਨੂੰ 4 ਲੱਖ ਕਿਸਾਨ ਜੇ ਕਿਸੇ ਦਾ 10 ਹਜ਼ਾਰ ਹੈ 10 ਹਜ਼ਾਰ ਦਿੱਤਾ ਜੇ ਇਹਦਾ 20 ਹਜ਼ਾਰ ਹੈ 20 ਹਜ਼ਾਰ ਦਿੱਤਾ ਕਿਸੇ ਦਾ 2 ਲੱਖ ਹੈ ਤਾਂ 2 ਲੱਖ ਦਿੱਤਾ ਉਹ ਤਾਂ ਇਹ ਥੋੜ੍ਹੀ ਹੈ ਵੀ ਸਾਰਿਆਂ ਨੂੰ ਹੀ 2 ਲੱਖ ਦਿੱਤਾ ਜਿਹਦਾ ਸੀ ਜਿੰਨਾ ਸੀ 2 ਲੱਖ ਜਿਹੜਾ ਹੈਗਾ ਕਿ ਉਹਨਾਂ ਨੇ ਛੱਡਿਆ ਹੈਗਾ ਵੀ ਉਸ ਚੀਜ਼ ਦਾ ਉਹ ਅਸੀਂ ਛੱਡਿਆ ਇਹਨਾਂ ਦੀ ਕਿਸੇ ਵੀ ਸਰਕਾਰ ਨੇ ਹਿੰਦੁਸਤਾਨ ਦੀ ਸਰਕਾਰ 'ਚ ਜਿੱਥੇ ਇਹਨਾਂ ਦੀ ਸਰਕਾਰ ਨੇ ਕਿਸੇ ਨੇ ਵੀ 2 ਲੱਖ ਰੁਪਏ ਨਹੀਂ ਛੱਡਿਆ 30,000 ਰੁਪਏ ਅਨਾਊਂਸ ਕੀਤਾ UP ਦੇ ਵਿੱਚ ਤੁਸੀਂ ਅੰਦਾਜ਼ਾ ਲਾ ਲਓ ਜੇ ਮੈਂ ਮਹਾਰਾਸ਼ਟਰ ਦੀ ਗੱਲ ਕਰ ਰਿਹਾ ਤਾਂ ਮੈਂ ਕੀ ਗਲਤ ਕਰ ਰਿਹਾ ਜੇ ਉੱਥੋਂ ਪੈਦਲ 140 ਕਿਲੋਮੀਟਰ ਲੋਕ ਕਿਸਾਨ ਚੱਲ ਕੇ ਆਉਂਦੇ ਨੇ ਕਿਉਂ ਨਾ ਮੈਂ ਆਪਣੇ 55 ਸਾਲ ਹਾਂ 55 ਸਾਲ ਦੀ ਗੱਲ ਵੀ ਦੱਸ ਦਿੰਦੇ ਤੁਹਾਨੂੰ 55 ਸਾਲ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਜੇ 55 ਸਾਲ ਬਾਅਦ ਸਾਡੀ ਸਰਕਾਰ ਆ ਕੇ ਬਦਲ ਗਈ ਤੁਸੀਂ 4.5 ਸਾਲ ਦੇ ਵਿੱਚ ਕੀ ਕਰਤਾ ਜਿਹੜੇ ਅੱਜ ਜੁਮਲੇ ਕਰਕੇ ਚਲੇ ਗਏ ਤੇ ਜਿਹੜੇ ਪਹਿਲੇ ਜੁਮਲੇ ਕਰ ਰਹੇ ਹੋ 4.5 ਸਾਲ ਦੇ ਵਿੱਚ ਉਹੀ ਗੱਲਾਂ ਕਰ ਰਹੇ ਹੋ ਵੀ ਤੁਸੀਂ ਹੋਰ ਤਾਂ ਕੋਈ ਗੱਲ ਜਿਹੜੀਆਂ ਮਾਰ ਕੁਟਾਈਆਂ ਤੁਸੀਂ ਕੀਤੀਆਂ ਨੇ ਕਿਸਾਨਾਂ ਦੇ ਨਾਲ ਸਾਰੇ ਦੇਸ਼ ਦੇ ਕਿਸਾਨ ਆਏ ਨੇ ਸਾਰੇ ਦੇਸ਼ ਅੱਜ ਜੇ 1 ਸੈਕਿੰਡ ਸਰ ਅਗਰ ਚੰਗੀਆਂ ਸਰਕਾਰਾਂ ਤੁਹਾਡੀਆਂ ਹੁੰਦੀਆਂ ਚਾਹੇ ਐਡੀਆਂ ਵੱਡੀਆਂ ਸਟੇਟਾਂ ਤੁਹਾਡੇ ਹੱਥੋਂ ਨਿਕਲ ਗਈਆਂ ਇਹ ਗੱਲ ਕੀ ਕਰਦੇ ਸੀ ਕਾਂਗਰਸ ਮੁਕਤ ਕਰ ਦੇਂਗੇ ਭਾਰਤ ਅੱਜ ਹੁਣ ਤੁਹਾਨੂੰ ਮੁਕਤ ਕਰ ਰਹੇ ਨੇ ਤਿੰਨ ਸਟੇਟਾਂ ਤੁਹਾਡੇ ਕੋਲ ਲੈ ਲਈਆਂ ਉਹਨਾਂ ਨੇ ਜਿਹੜੀਆਂ ਮੇਨ ਸਟੇਟਾਂ ਸੀ ਤੁਹਾਡਾ ਪੁਆਇੰਟ ਆ ਗਿਆ ਅਕਸਰ ਕਾਹਦੇ ਵਾਸਤੇ ਲਈਆਂ ਇਸੇ ਕਰਕੇ ਲਈਆਂ ਤੁਸੀਂ ਕਾਹਦਾ ਪੁਆਇੰਟ ਆ ਗਿਆ ਪਰ ਤੁਹਾਡੇ ਪ੍ਰਧਾਨ ਨੇ ਕਹਿੰਦੇ ਅਸੀਂ ਕਿਸੇ ਨੂੰ ਮੁਕਤ ਕਰਨ ਵਾਸਤੇ ਨਹੀਂ ਆਏਗੇ ਉਹਨਾਂ ਦੀ ਪਹਿਲੀ ਸਪੀਚ ਹਾਂ ਬਿਲਕੁਲ ਠੀਕ ਹੈ ਅਸੀਂ ਮੁਕਤ ਕਰਨ ਲਈ ਅੱਜ ਤੱਕ ਕੰਮ ਕਰਨ ਆਏ ਆ ਤਿੰਨ ਸਟੇਟਾਂ ਸਾਡੀਆਂ ਆਈਆਂ ਨੇ ਮੁਕਤ ਕਰਨਾ ਤਾਂ ਲੋਨ ਛੱਡੇ ਨੇ ਮੁਕਤ ਕਰਨਾ ਤਾਂ ਕਰਜ਼ ਮੁਕਤ ਕਰੋ ਦੇਖੋ ਜੀ ਮੇਰੀ ਗੱਲ ਇਹ ਤਾਂ ਇਹ ਕਹਿੰਦੇ ਨੇ ਕਿ ਅਸੀਂ ਭਾਰਤ ਮੁਕਤ ਕਰਨਾ ਸੀ ਹੁਣ ਤੇ ਅਸੀਂ 4 ਸਟੇਟਾਂ ਚ ਹੋ ਗਏ ਠੀਕ ਹੁਣ ਤੇ ਮੁਕਤ ਨਹੀਂ ਕਰ ਪਾਏ ਠੀਕ ਹੈ ਹਾਂ ਚੰਜੀ ਬਰਾੜ ਕੀ ਗੱਲ ਇੱਕ ਗੱਲ ਹੈ ਕਿ 15 ਸਾਲਾਂ ਬਾਅਦ ਸਰਕਾਰਾਂ ਬਦਲੀਆਂ ਜੇ ਤੁਹਾਡਾ 10 ਸਾਲ ਰਾਜ ਭਾਗ ਰਿਹਾ ਸੀ ਨਹੀਂ ਉਹ ਫਿਰ ਕਿ ਇਸ ਕਰਕੇ ਮੇਰੀ ਬੇਨਤੀ ਇਹ ਹੈਗੀ ਆ ਮੇਰੀ ਗੱਲ ਦਾ ਜਵਾਬ ਜੇ 4.5 ਸਾਲਾਂ ਚ ਮੋਦੀ ਸਾਹਿਬ ਤੋਂ ਹੱਲ ਪਾਲਦੇ ਆ ਤਾਂ 55 ਸਾਲਾਂ ਚ ਤੁਸੀਂ ਗਲਤ ਨੀਤੀਆਂ ਹੀ ਕਿਉਂ ਬਣਾਈਆਂ ਮੇਰੀ ਸਵਾਲ ਦਾ ਜਵਾਬ ਮੈਂ ਸਵਾਲ ਉਹ ਨਹੀਂ ਸੀ ਬਣਨਾ ਡਾਕਟਰ ਗਿਆਨ ਸਿੰਘ ਤੋਂ ਜਵਾਬ ਡਾਕਟਰ ਗਿਆਨ ਸਿੰਘ ਇੱਕ ਸਿਆਸੀ ਇਲਜ਼ਾਮ ਤਰਾਸ਼ੀਆਂ ਚੱਲਦੀਆਂ ਰਹਿਣਗੀਆਂ ਇਹ ਅੰਕੜਿਆਂ ਦੇ ਵਿੱਚ ਵੀ ਅਸੀਂ ਉਲਝ ਰਵਾਂਗੇ ਸਵਾਲ ਇਹ ਹੈਗਾ UPA ਤੇ NDA ਚੋਂ ਕਿਸਾਨਾਂ ਲਈ ਬਿਹਤਰ ਕੌਣ ਸਾਬਤ ਹੋਇਆ ਜਾਂ ਹੋ ਰਿਹਾ ਜਾਂ ਹੋ ਜਾਵੇਗਾ ਇਹ ਜਿਹੜੇ ਸਾਡੇ ਅੱਜ ਦੇ ਹਾਕਮ ਨੇ ਉਹ ਇਹ ਕਲੇਮ ਕਰ ਰਿਹਾ ਸਿਰਫ ਉਹਨਾਂ ਨੇ ਹੀ ਕੀਤਾ ਹੈਗਾ ਜਿਸ ਤਰ੍ਹਾਂ ਰਾਹੁਲ ਗਾਂਧੀ ਨੇ ਕਿਹਾ ਸੀ ਇਹ ਜਦ ਤੱਕ ਕਿਸਾਨਾਂ ਦਾ ਪੂਰਾ ਕਰਜ਼ਾ ਮਾਫ਼ ਨਹੀਂ ਕਰਾਉਂਦੇ ਨਾ ਸੌਵਾਂਗੇ ਨਾ ਸੌਣ ਦੇਵਾਂਗੇ ਮੈਨੂੰ ਤਾਂ ਲੱਗਦਾ 71 ਸਾਲ ਦੇ ਸੁੱਤੇ ਆ ਰਹੇ ਨੇ ਦੋਨੇ NDA ਤੇ UPA ਹੈ ਨਾ ਅਤੇ ਜੇ ਕਰਜ਼ਾ ਮਾਫ਼ੀ ਦੀ ਗੱਲ ਸਭ ਤੋਂ ਪਹਿਲੀ ਕਰਜ਼ਾ ਮਾਫ਼ੀ ਤਾਂ BP ਸਿੰਘ ਦੇ ਮੌਕੇ 10,000 ਕਰੋੜ ਦੀ ਸੀ ਦੂਜੀ 2008 'ਚ ਡਾਕਟਰ ਮਨਮੋਹਨ ਸਿੰਘ ਦੇ ਮੌਕੇ 60,000 ਦੀ ਅਨਾਊਂਸ ਕੀਤੀ ਬਾਅਦ 'ਚ 72,000 ਦਾ ਕਲੇਮ ਕੀਤਾ ਅਤੇ ਦਿੱਤੀ 52,000 ਕਰੋੜ ਉਹਦੀਆਂ ਬਹੁਤ ਸਾਰੀਆਂ ਪ੍ਰੋਬਲਮਸ ਆਈਆਂ ਉਸ ਤੋਂ ਬਾਅਦ ਆ ਰੇਓੜੀਆਂ ਵੰਡਣ ਲਈ ਬਹੁਤ ਸਾਰੀਆਂ ਸਟੇਟਾਂ 'ਚ ਅਪ ਟੂ ਜਿਵੇਂ ਹੁੰਦਾ ਅਪ ਟੂ 75% ਡਿਸਕਾਊਂਟ ਅਪ ਟੂ 2 ਲੱਖ ਕਰਕੇ ਅਤੇ ਪੰਜਾਬ 'ਚ ਇੱਕ ਹੋਰ ਵੀ ਦਿਖਾਂਤ ਹੋਇਆ ਕਿ 2.5 ਏਕੜ ਵਾਲੇ ਕਿਸਾਨਾਂ ਲਈ 2 ਲੱਖ ਦਾ ਕਰਜ਼ਾ ਮਾਫ਼ 2.5 ਤੋਂ 5 ਵਾਲਿਆਂ ਲਈ ਜੇ 2 ਲੱਖ ਹੈ ਤਾਂ ਉਹ ਮਾਫ਼ ਹੋਊਗਾ ਜੇ 2 ਲੱਖ ਦੇ ਵਿੱਚ 1 ਰੁਪਿਆ ਪੈ ਗਿਆ ਤਾਂ ਉਹ ਵੀ ਮਾਫ਼ ਨਹੀਂ ਹੋਊਗਾ ਇਸ ਲਈ ਮੈਨੂੰ ਲੱਗਦਾ UPA ਅਤੇ NDA ਦੀਆਂ ਪਾਲਸੀਆਂ 'ਚ ਕੋਈ ਫਰਕ ਨਹੀਂ ਇਹ ਨਿਊ ਇਕਨੋਮਿਕ ਪਾਲਸੀ ਨੇ LPG ਦੀਆਂ ਪਾਲਸੀ ਨੇ ਕਾਰਪੋਰੇਟ ਨੂੰ ਪ੍ਰਮੋਟ ਕਰਨ ਲਈ ਸਰਮਾਏਦਾਰ ਜਗਤ ਨੂੰ ਪ੍ਰਮੋਟ ਕਰਨ ਲਈ ਨੇ ਇਹ 'ਚ ਕਿਸਾਨ ਵੀ ਮਾਈਨਸ ਹੋ ਰਿਹਾ ਇਹ 'ਚ ਸਾਡਾ ਖੇਤ ਮਜ਼ਦੂਰ ਵੀ ਮਾਈਨਸ ਹੋ ਰਿਹਾ ਪੇਂਡੂ ਕਾਰੀਗਰ ਵੀ ਹੋ ਰਿਹਾ ਸਾਰੇ ਕਿਸਾਨਾਂ ਨੂੰ ਝੂਠ ਬੋਲਿਆ ਗਿਆ ਬਿਲਕੁਲ ਇਹ ਕਿਸਾਨਾਂ ਨੇ ਧੋਖਾ ਕੀਤਾ ਜਾ ਰਿਹਾ ਵਿਕਰਮ ਜੀ ਮੈਂ ਇੱਕ ਸਵਾਲ ਕਰ ਰਿਹਾ ਸੀ ਪੰਜਾਬ ਵਿੱਚ ਮੋਦੀ ਦੇ ਨਿਸ਼ਾਨੇ 'ਤੇ ਕੌਣ ਰਿਹਾ ਨਾ ਰਾਹੁਲ ਗਾਂਧੀ ਨਾ ਪਾਕਿਸਤਾਨ ਫਿਰ ਨਿਸ਼ਾਨੇ 'ਤੇ ਕੌਣ ਸੀ ਖੇਤਰੀ ਆਗੂ ਨਹੀਂ ਆਈ ਥਿੰਕ ਪਹਿਲਾਂ ਤਾਂ ਇਹਨਾਂ ਨੇ ਸਭ ਤੋਂ ਵੱਡੀ ਮੋਦੀ ਜੀ ਦੀ ਜਿਹੜੀ ਅਪਰੋਚ ਔਨ ਪੰਜਾਬ ਰਹੀ ਹੈ ਕਿ ਜਿਹੜੇ ਅਕਾਲੀ ਦਲ ਨੂੰ ਨੁਕਸਾਨ ਪਹੁੰਚਿਆ ਆਫਟਰ ਬਾਗਾੜੀ ਜਿਹੜੀ ਇਹਨਾਂ ਦੀ ਸੈਕਰਲ ਇੰਸੀਡੈਂਟਸ ਨੇ ਇੱਕ ਮੋਦੀ ਜੀ ਨੇ ਉਹਨਾਂ ਦੇ ਬਾਦਲ ਫੈਮਿਲੀ ਬਹੁਤ ਵੱਡੇ ਲੋਇਲਿਸਟ ਨੇ ਸੋ ਉਹਨਾਂ ਨੂੰ ਰਿਸਟੋਰ ਕਰਨਾ ਉਹਨਾਂ ਦੀ ਪੋਲੀਟੀਕਲ ਪੋਜੀਸ਼ਨ ਮੋਦੀ ਜੀ ਦਾ ਇੱਕ ਬਹੁਤ ਵੱਡਾ ਪੋਲੀਟੀਕਲ ਏਮ ਹੈ ਔਰ ਤੁਸੀਂ ਕਰਤਾਰਪੁਰ ਸਾਹਿਬ ਦੇ ਅੰਡਰਨੈਥ ਵੀ ਜਿਹੜੇ ਅੰਡਰ ਕਰੰਟਸ ਨੇ ਉਹ ਬਾਦਲ ਫੈਮਿਲੀ ਨੂੰ ਅੱਗੇ ਲਿਆਉਣਾ ਤੁਸੀਂ ਦੇਖ ਲਿਆ ਸੀ ਫਾਊਂਡੇਸ਼ਨ ਸੈਰੇਮਨੀ 'ਤੇ ਕਿਸ ਤਰ੍ਹਾਂ ਉਹਨਾਂ ਦਾ ਨਾਮ ਉੱਥੇ ਫਾਊਂਡੇਸ਼ਨ ਸਟੋਨ 'ਤੇ ਲੇ ਕੀਤਾ ਗਿਆ ਜਦ ਉਹਨਾਂ ਦਾ ਕੋਈ ਐਗਜੈਕਟਿਵ ਪੋਜੀਸ਼ਨ ਨਹੀਂ ਕੁਛ
ਆਫਟਰ ਦੀ ਸੈਕਰਿਲੇਜ ਇਨਸੀਡੈਂਟ ਸੋ ਦੈਟ ਇਜ਼ ਉਹਨਾਂ ਦੇ ਨਿਸ਼ਾਨੇ ਤੇ ਅਕਾਲੀ ਦਲ ਸੀਗਾ ਸਿਰਫ ਅਕਾਲੀ ਦਲ ਨੂੰ ਅੱਗੇ ਵਧਾਉਣਾ ਸੀ ਦੈਟ ਇਜ਼ ਵਨ ਮੇਜਰ ਪੰਜਾਬ ਨਿਸ਼ਾਨੇ ਤੇ ਹੈ ਸੀ ਕਿ ਨਹੀਂ ਨਹੀਂ ਪੰਜਾਬ ਨਿਸ਼ਾਨੇ ਪੰਜਾਬ ਤੇ ਉਹਨਾਂ ਨੇ ਕੋਈ ਖਾਸ ਐਸੀ ਗੱਲ ਨਹੀਂ ਕਹੀ ਜੋ ਅਸੀਂ ਸੋਚਦੇ ਹਾਂ ਕਿ ਪੰਜਾਬ ਲਈ ਬੜਾ ਵੱਡਾ ਉਹਨਾਂ ਨੇ ਇੱਕ ਰੋਡ ਮੈਪ ਬਣਾਤਾ ਹੈਗਾ ਦੇਰ ਇਜ਼ ਨੋ ਰੋਡ ਮੈਪ ਦੈਟ ਮੋਦੀ ਜੀ ਹੈਜ਼ ਅਨਵੇਲਡ ਟੂਡੇ ਔਨ ਪੰਜਾਬ ਦੈਟਸ ਉੱਥੇ ਦੱਸਿਆ ਗਿਆ ਕਿ ਰੋਡ ਨੈਟਵਰਕ ਬੜਾ ਡਿਵੈਲਪ ਹੋਇਆ ਮੋਦੀ ਸਰਕਾਰ ਦੀ ਨਹੀਂ ਉਹ ਤੇ ਜਨਰਲੀ ਉਹਨਾਂ ਨੇ ਦੇਖੋ ਇਨਫਰਾਸਟ੍ਰਕਚਰ ਵਿੱਚ ਜ਼ਿਕਰ ਹੁੰਦਾ ਰਿਹਾ ਹੈ ਇਨਫਰਾਸਟ੍ਰਕਚਰ ਵਿੱਚ ਮੋਦੀ ਜੀ ਨੇ ਸਿਰਫ ਪੰਜਾਬ ਵਿੱਚ ਨਹੀਂ ਮੋਦੀ ਸਰਕਾਰ ਨੇ ਆਲ ਓਵਰ ਇੰਡੀਆ ਇਨਫਰਾਸਟ੍ਰਕਚਰ ਵਿੱਚ ਉਹਨਾਂ ਨੇ ਪ੍ਰੋਗਰੈਸ ਕੀਤੀ ਹੈ ਉਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਉਹਨਾਂ ਦਾ ਧੰਨਵਾਦ ਕਰਨਾ ਬੰਦਾ ਟੋਇਲ ਨਹੀਂ ਬਿਲਕੁਲ ਬੰਦਾ ਹੈਗਾ ਜੋ ਵੀ ਇਨਫਰਾਸਟ੍ਰਕਚਰ ਡਿਵੈਲਪ ਵਾਜਪਾਈ ਸਾਹਿਬ ਦੀ ਸਰਕਾਰ ਨੇ ਵੀ ਇਨਫਰਾਸਟ੍ਰਕਚਰ ਬਹੁਤ ਡਿਵੈਲਪ ਕੀਤਾ ਸੀ ਐਸੀ ਕੋਈ ਗੱਲ ਨਹੀਂ ਹੈ ਯੂਪੀਏ ਨੇ ਵੀ ਕੀਤਾ ਇਨਫਰਾਸਟ੍ਰਕਚਰ ਡਿਵੈਲਪਮੈਂਟ ਸਭ ਸਰਕਾਰਾਂ ਨੇ ਕੀਤਾ ਦਾ ਪੁਆਇੰਟ ਇਜ਼ ਕਿ ਹਾਊ ਡੂ ਯੂ ਗੋ ਬਿਯੋਂਡ ਮੇਅਰਲੀ ਬਿਲਡਿੰਗ ਰੋਡਸ ਐਂਡ ਇਨਫਰਾਸਟ੍ਰਕਚਰ ਹੁਣ ਤੁਸੀਂ ਲੋਨ ਵੇਵਰ ਦੀ ਗੱਲ ਕਰਿਓ ਕਿ ਕਿਸਾਨਾਂ ਦੀ ਸਾਰੀ ਜਿਹੜੀ ਅਪਲਿਫਟ ਹੈ ਸਿਰਫ ਲੋਨ ਵੇਵਰ ਹੋਏਗੀ ਕਿਸਾਨਾਂ ਦੀ ਅਪਲਿਫਟ ਐਗਰੀਕਲਚਰ ਵਿੱਚ ਗਵਰਨਮੈਂਟ ਦੀ ਇਨਵੈਸਟਮੈਂਟ ਟੈਕਨੋਲੋਜੀਕਲ ਇਨਪੁੱਟਸ ਠੀਕ ਹੈ ਤੁਸੀਂ ਇੰਸਟੈਡ ਆਫ ਲੋਨ ਵੇਵਰਸ ਫਾਰਮਰਸ ਨੂੰ ਸਿੱਧਾ ਕੈਸ਼ ਇੱਕ ਟ੍ਰਾਂਸਫਰ ਕਰੋ ਜਿਸ ਤਰ੍ਹਾਂ ਤੇਲੰਗਾਨਾ ਵਿੱਚ ਕੀਤਾ ਯੂ ਨੋ ਦੀਜ਼ ਆਰ ਮੋਰ ਪ੍ਰੋਗਰੈਸਿਵ ਐਂਡ ਫਾਰਵਰਡ ਥਿੰਕਿੰਗ ਥਿੰਗਸ ਰਾਦਰ ਦੈਨ ਜਸਟ ਵੇਵਿੰਗ ਆਫ ਲੋਨਸ ਚਲੋ ਇੱਕ ਆਖਰੀ ਸਵਾਲ ਮੋਦੀ ਸਾਹਿਬ ਲਈ ਇਹ ਰੈਲੀ ਹੈ ਜਿਹੜੀ ਲੱਕੀ ਸਾਬਤ ਹੋਊਗੀ ਮਿਸ਼ਨ 2019 ਲਈ ਸਵਾਲ ਬੜਾ ਔਖਾ ਵੈਸੇ ਮੋਦੀ ਸਾਹਿਬ ਲਈ ਮਿਸ਼ਨ 2019 ਲਈ ਇਹ ਰੈਲੀ ਲੱਕੀ ਸਾਬਤ ਹੋਊਗੀ ਕਿ ਨਹੀਂ ਆਈ ਕਾਂਟ ਸੇ ਇਟ ਹਾਊ ਡੂ ਆਈ ਨੋ ਤੁਹਾਨੂੰ ਲੱਗਦਾ ਲੱਕੀ ਸਾਬਤ ਹੋਊਗੀ ਬਿਲਕੁਲ ਜੀ ਲੱਕੀ ਸਾਬਤ ਬਾਲੀ ਸਾਹਿਬ ਤੁਹਾਨੂੰ ਦੇਖੋ ਮੈਂ ਇੱਕ ਬੇਨਤੀ ਕਰਦਿਆਂ ਇਹ ਦੇਸ਼ ਦੀ GDP ਕੀ ਹੈ ਦੇਸ਼ ਦੇ ਵਿੱਚ ਹੋਰ ਕੀ ਹੋਇਆ ਸਾਰਾ ਕੁਛ ਸਾਹਮਣੇ ਆਏਗਾ ਔਰ ਮੈਂ ਇੱਕ ਗੱਲ 'ਚ ਭਰੋਸੇਮੰਦ ਹੈਗਾ ਕਿ ਭਾਵੇਂ ਉਹ ਡਾਕਟਰ ਮਨਮੋਹਨ ਸਿੰਘ ਬਹੁਤ ਤਕੜੇ ਇਕੋਨੋਮਿਸਟ ਸੀਗੇ ਪਰ ਦੇਸ਼ ਜਿਹੜਾ ਹੈ ਉਸ ਵੇਲੇ ਕਿਸ ਕਿਸਮ ਦੀਆਂ ਇਹਨਾਂ ਦੀਆਂ ਪਾਰਟੀਆਂ ਦੇ ਸਹਿਯੋਗ ਸੀ ਕਿਸ ਕਿਸਮ ਦਾ ਧਾਂਦਲੀਆਂ ਹੋਈਆਂ ਕੀ ਕੁਛ ਹੋਇਆ ਦੇਸ਼ ਨੀਚੇ ਗਿਆ ਸੀ ਔਰ ਇਸ ਵਾਰੀ ਦੇਸ਼ ਜਿਹੜਾ ਉਹ ਉੱਪਰ ਦੇ ਗ੍ਰਾਫ ਨੂੰ ਜਾ ਰਿਹਾ ਔਰ ਇਸ ਚੀਜ਼ ਨੂੰ ਦੇਖਦੇ ਹੋਏ ਮਿਸ਼ਨ 2019 ਫਿਰ ਇੱਕ ਵਾਰੀ ਲੱਕੀ ਸਮਝ ਲਓ ਭਾਵੇਂ ਕਾਂਗਰਸ ਦਾ ਪੰਜਾਬ ਦੇ ਵਿੱਚ ਝੂਠ ਦਾ ਜਿਹੜਾ ਵੋਟਾਂ ਮਿਲੀਆਂ ਸੀ ਉਹ ਨੰਗਾ ਹੋਇਆ ਸਮਝ ਲਓ ਜ਼ਰੂਰ ਲੱਕੀ ਸਾਬਤ ਹੋ ਗਈ ਮੈਨੂੰ ਇਹ ਲੱਗਦਾ ਕਿ ਮੈਂ ਇਹ ਤਾਂ ਨਹੀਂ ਕਹਿ ਸਕਦਾ ਕਿਹਦੇ ਲਈ ਲੱਕੀ ਹੋ ਕਿਹਦੇ ਲਈ ਅਨਲੱਕੀ ਹੋ ਪਰ ਮੈਨੂੰ ਇਹ ਪਤਾ ਕਿ ਕਿਸਾਨਾਂ ਨੂੰ ਖੇਤ ਮਜ਼ਦੂਰਾਂ ਪੇਂਡੂ ਕਾਰੀਗਰਾਂ ਨੂੰ ਇਹ ਅਨਲੱਕੀ ਰਹੂਗੀ ਕਿਉਂਕਿ ਇਹ ਰਿਓੜੀਆਂ ਦਿੱਤੀਆਂ ਜਾਣਗੀਆਂ ਖਾਲੀ ਪੇਟ ਜੇ ਰਿਓੜੀਆਂ ਖਾਵਾਂਗੇ ਤਾਂ ਉਹ ਪੇਟ ਨੂੰ ਖਰਾਬ ਕਰਨਗੇ ਜਿਹੜੇ ਪਲਾਸਟਿਕ ਦੀਆਂ ਰਿਓੜੀਆਂ ਦੇਣੀਆਂ ਨੇ ਉਹਦੇ ਨਾਲ ਪੇਟ 'ਚ ਜ਼ਹਿਰ ਹੋਊਗੀ ਇਸ ਲਈ ਜਿਹੜੀ ਵਰਕਿੰਗ ਕਲਾਸ ਹੈ ਜਦ ਤੱਕ ਉਹਦੀਆਂ ਬੇਸਿਕ ਲੋੜਾਂ ਇੱਕ ਮਿੰਟ ਮੇਰੇ ਇਹਨਾਂ ਨੇ ਇੱਕ ਮਿੰਟ ਮੈਂ ਤੁਹਾਡੀ ਗੱਲ ਐਮਐਸਪੀ ਸਵਾਹ ਵਧਿਆ ਹੈਗਾ ਉਹ ਚੀਟਿੰਗ ਹੈ ਸੀ 2 ਤੇ ਸੀ ਆਈ ਸੀ 2 ਕਿੱਥੇ ਜਿੱਥੇ 40000 ਨੂੰ ਬਾਰੇ ਕਿਲ ਬਹੁਤ ਬਹਿਸ ਮੁਕਾ ਰਹੇ ਹੈਗੇ ਆ ਪਰ ਪੰਜਾਬ ਵਿੱਚ ਮੋਦੀ ਤੇ ਨਿਸ਼ਾਨੇ ਤੇ ਕੌਣ ਸੀਗਾ ਇਹ ਹਜੇ ਤੀਕਰ ਸਮਝ ਨਹੀਂ ਆਵੇਗਾ ਜਦੋਂ ਮਿਸ਼ਨ 2019 ਦੇ ਨਤੀਜੇ ਆ ਜਾਣਗੇ ਫਿਰ ਪਤਾ ਲੱਗੇਗਾ ਕਿ ਇਸ ਰੈਲੀ ਦੇ ਵਿੱਚ ਮੋਦੀ ਕੀ ਕੁਛ ਕਹਿ ਗਏ ਸੀਗੇ ਤੇ ਇਸ ਰੈਲੀ ਦਾ ਵਿਸ਼ਲੇਸ਼ਣ ਵਾਰ ਵਾਰ ਹੁੰਦਾ ਰਹੇਗਾ ਬਹੁਤ